स्वागत। देश विदेश बैठे सारे दर्शकों नू जी आया आखते हैं जी प्रोग्राम गल्लां ते गीत विच। मैं हाँ दमनजीत कौर जी, मैं हाँ गगनदीप सौंती। दमन जी, वैसे जे अज दे दौर दी गल कीती जावे ते कहा जांदा है कि हर बंदे दा सत्कार होना चाहिए, समाज विच थोड़ा जा सुधार होना चाहिए। जदों गल करदे आ नौजवानां दे भविख दी, हर हथ दे विच रोजगार होना चाहिए। बहुत जदों सही कहा रोजगारां तुसी, दी गल करदे आ ते उस वेले साडा जिहड़ा अज दा मसला हैगा उह सामणे आ जांदा। बिल्कुल जी। और तुहाडा इशारा, क्योंकि अज साडे प्रोग्राम दा विशा जिहड़ा ओह इस नाल ही संबंधित है। जी नोट कर लो जी अज दे प्रोग्राम दा विशा। जी अज दा विषय है जी भवन निर्माण विच रोजगार दे मौके। बहुत सारे इहो जिहे साडे देश दा भविख कहाउण वाले नौजवान ने जिहड़े कि बेरोजगार अजे तक भी ने, और उहनां दे लई इक सुनहरी किरण दा जिहड़ा है जी उह कम करेगा अज दा प्रोग्राम। सो जरूरी है कि अज दे प्रोग्राम दे नाल असीं वाबस्ता होईए। बिल्कुल जी। और इस प्रोग्राम उत्ते सानू जानकारी देने लिए साडे कोल माहिर मेहमान भी स्टूडियो दे विच मौजूद ने जी। उगे आर्किटेक्ट इंजीनियर और वास्तु एक्सपर्ट डॉक्टर मानेश्वर सिंह कौंडल जी, जी, बहुत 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 स्वागत करदा स्वागत है सर। तुहाडे स्टूडियो दे थैंक यू विच। जी, थैंक यू। भवन निर्माण जिहड़ा अपने आप दे विच, क्योंकि पिछले कुछ समय दे विच काफी सारा बदलाव आया है, हाँ जी, जदों हुण घर जिहड़ा उहदा सपना साकार करदे है ते भवन निर्माण कला जिहड़ी है उस नूं बहुत ज्यादा तरजीह दित्ती गई है। बिल्कुल। और उस सारी स्थिति नूं देखदे हुए असीं तुहाडे तों इही जानना चाहांगे कि अज दे समें दे विच हाँ जी, भवन निर्माण दे खेतर दे विच किस तरां दे रोजगार और किन्ना कु रोजगार जिहड़ा उपलब्ध है। देखो जी, पहला तो मेरा सारे दूरदर्शन देखते दे हुए जोड़े दर्शक ने उन्होंने हाथ जोड़ के नमस्कार है। हर जी दे अपने बच्चे ने, उन्होंने हर बंदे दी अपनी एक ख्वाहिश होंगी है कि मैं अपने बच्चे नूं कुछ बनाव, अपने तो बेहतर बनाव। बिल्कुल जी। सो उदे तहत कोई बंदा अपने डॉक्टर बनाता, कोई इंजीनियर बनाता, कोई कुछ करता जी जो जिसकी समझ दे विच आती है। जी सो इस चीज़ को मुख रखते हुए जिहड़ा अज दा असीं विशा लिया वो ये रहा है कि अगर कोई इंसान अपने बच्चे नूं आर्कीटेक्ट बनाना चाहता तो उहदे वास्ते वो की करे, बिल्कुल तो उहदे बच्चे की करन, किहड़े विशे चुनन, किहड़ियां लाइन नूं पकड़न, तां जो वो एक सीधे रस्ते चलते हुए कुछ चीज़ां जिहड़ियां असीं इत्थे हुण डिस्कस करांगे जी उहनां नूं ख्याल च रखते हुए अगर वो चीज़ नूं फड़ लैणगे, वो लाइन ते चल पैणगे, तां उहनां दा अगां आउण वाला जीवन जिहड़ा वो सुखाला हो जाएगा। कमाऊ बहुत हो वधिया जाणगे जी जी ओ। जी सो इहदे तहत असीं ये देखते हैं कि हर बंदा कहिंदा जी मेरा बच्चा जां ते डॉक्टर बन जाए जां इंजीनियर बन जाए, एक मुख्य जिहड़ी असीं विचारधारा देखते हैं वो ये चल रही है। पर असीं ये भी देखना चाहुंदा कि सिर्फ यही दो विषय नहीं रह जाते, संसार दे विच होर भी कार्ज हैगे ने जिहड़े सानू करने पैंदे ने। तो उहदे लई हर कार्ज दे विच जिद्दां तुसीं सब तो पहला तो इंसान जदों पैदा हुंदा उहनूं कहिंदे आ कुल्ली जुल्ली दी लोड़ हुंदी है, जी ठीक है जी। तो उहदे विच अगर असीं देखे जावे तो साडा जिहड़ा आर्कीटेक्ट दा रोल आ इक बड़ा अहम रोल आ। बिल्कुल सो उहदे वास्ते की है कि इंसान नूं रहिण दे लई छत चाहीदी है, घर चाहीदा, चार दीवारी चाहीदी है। जी तो उहदे वास्ते असीं हमेशा जिहड़ी आ इंसान दी कोशिश हुंदी आ मैं जिथे रहां वो जगह एक चंगे रूप दे विच उसारी जावे, जी तां कि रहण वाले लई भी चंगी होवे ते देखण वाले लई भी चंगी होवे, ते जिहड़ा समाज जिहदे विच असीं रहिणा एक चंगे समाज दी बनतर बणे। क्योंकि हुण असीं जिद्दां फॉरन कंट्रीज़ दे विच जाने आ जी ते असीं देखदे हां कि उत्थे आर्कीटेक्चरशिप, उत्थे दीआं जिहड़ियां बिल्डिंग्स बणियां ने सारियां सानूं बड़ियां वधिया लगदियां ने जी ते असीं खुश हुंने आ। उहदा सारी चीज़ दा उहदा जिहड़ा कारण है वो यही है कि उत्थे बड़े चंगे आर्कीटेक्टां दीआं चीज़ां बणाईआं होईआं, डिज़ाइन कीतीआं होईआं बणदीआं, और इदां ही जिहड़े उधर दे लोक ने जी वो साडे देश दे विच आ के खुश हुंदे ने कि जिहड़ा हिंदुस्तान दा जिहड़ा भवन निर्माण कला जिहड़ी आ जी जिहनूं असीं वास्तु शिल्प कहिंदे आ, जिहदे विच कि साडे देशां दे, साडे देश दे, हिंदुस्तान दे वड्डे वड्डे जिहड़े महल ने, वड्डे वड्डे मंदर ने, वो सारे इहदे तहत आउंदे ने। जी ते वो सारे जिहड़े मंदर महल जिहड़े उसारियां कीतियां गईआं जी जिन्हां नूं कि अज पूरी दुनिया तों, विश्व तों लोक देखण दे लई इत्थे आउंदे ने, जी सो वो किसी नूं ये दसण दा मुहताज नहीं है कि भी ये डिजाइनिंग जिहड़ी आ किसी इंडियन दे द्वारा कीती गई है, ठीक है। ते वो बाहर सानू बाहर दीआं चीज़ां पसंद आउंदियां, बाहर दीआं नूं साडियां आ रहीआं ने, जी पर असीं अपनी संस्कृति भुलदे हुए बाहरले लोकां दे पिछे लग रहे। बिल्कुल जी। साडे हत्थां दे विच कारीगरी बहुत है, जी गुण बहुत है, कला बहुत है जी। बिल्कुल भवन निर्माण दी जदों असीं गल करदे हां ते कौंडल साहब इक्को इक गल जिहड़ी हैगी नहीं साडे ज़हन दे विच आ कि भवन निर्माण खरे पता नहीं मिस्त्री पौणे दे नाल जुड़ी हुई नहीं आ, राजगिरी नाल जुड़ी हुई है, इत्थे तक साडी सोच सीमित रहि जी जांदी आ। जी सो जदों बच्चा 10वीं कर जांदा हाँ
ਤੇ ਉਸ ਤੋਂ ਬਾਅਦ ਵਿੱਚ ਕਿਹੜੇ ਕਿਹੜੇ ਕੋਰਸਿਸ ਹੈਗੇ ਆ ਜਿਹੜੇ ਉਹ ਕਰੇ ਜਿਹਦੇ ਨਾਲ ਉਹ ਇਸ ਖੇਤਰ ਦੇ ਵਿੱਚ ਆਪਣੇ ਹੱਥ ਦੇ ਵਿੱਚ ਗੁਣ ਪੈਦਾ ਕਰ ਸਕੇ, ਉਹ ਕਮਾਊ ਹੋ ਜਾਏ। ਸੋ ਗਗਨ ਜੀ, ਇੱਕ ਬਹੁਤ ਚੰਗਾ ਸਵਾਲ ਹੈ। ਅਸੀਂ ਕੋਈ ਵੀ ਜਦੋਂ ਕੋਈ ਕੰਮ ਕਰਦੇ ਹਾਂ ਪਹਿਲਾਂ ਅਸੀਂ ਉਹਨੂੰ ਕਾਗਜ਼ ਦੇ ਉੱਤੇ ਉਕੇਰਦੇ ਹਾਂ। ਬਿਲਕੁਲ ਜੀ। ਸੋ ਇਹ ਜਿਹੜੀ ਚੀਜ਼ ਹੈ, ਸਭ ਤੋਂ ਪਹਿਲਾਂ ਸਾਨੂੰ ਇਹ ਦੇਖਣਾ ਪਏਗਾ ਕਿ ਜਿਹੜਾ ਸਾਡੇ ਬੱਚੇ ਨੇ ਉਹ ਬੱਚੇ ਦਾ ਕੈਲੀਬਰ ਕਿੰਨਾ। ਜੀ। ਆਇਦਾ ਉਹ ਬੱਚਾ ਸਾਡਾ ਆਰਕੀਟੈਕਟ ਲਾਈਨ ਦੇ ਵਿੱਚ ਉਹ ਸੋਚ ਰੱਖਦਾ। ਤਾਂ ਸਰਕਾਰਾਂ ਨੇ ਇਹ ਕੀਤਾ ਜਾਂ ਕਾਲਜਿਸ ਵਾਲਿਆਂ ਨੇ, ਯੂਨੀਵਰਸਿਟੀਜ਼ ਵਾਲਿਆਂ ਨੇ ਇਹ ਕੀਤਾ ਹੋਇਆ ਕਿ ਹਰ ਬੱਚਾ ਜਿਹੜਾ ਉਹਦਾ ਮਾਈਂਡ ਟੈਸਟ ਕਰਨ ਦੇ ਲਈ, ਉਹਦਾ ਐਪਟੀਟਿਊਡ ਟੈਸਟ ਕਰਨ ਦੇ ਲਈ ਉਹਨਾਂ ਨੇ ਕੁਝ ਕੰਡੀਸ਼ਨਸ ਰੱਖੀਆਂ ਨੇ। ਜੀ। ਉਹ ਟੈਸਟ ਕਰਨ ਦੇ ਲਈ ਇੱਕ ਜਨਰਲ ਟੈਸਟ ਰੱਖਿਆ ਜਾਂਦਾ ਕਿ ਜਿਹਦੇ ਵਿੱਚ ਇਹ ਦੇਖਿਆ ਜਾਂਦਾ ਕਿ ਇਹ ਬੱਚਾ ਕਿਸ ਫੀਲਡ ਦੇ ਵਿੱਚ ਜਾਣ ਦੇ ਲਾਇਕ ਹੈ। ਕਿਉਂਕਿ ਕਿਸੇ ਨਾ ਕਿਸੇ ਚੀਜ਼ ਦੇ ਵਿੱਚ ਜਾਣ ਦੇ ਲਈ ਸਾਨੂੰ ਉਹਦਾ ਕੋਈ ਮਿਆਰ ਅੱਛਾ ਰੱਖਣ ਦੇ ਲਈ ਸਾਨੂੰ ਉਹਦੀਆਂ ਕੁਝ ਕੰਡੀਸ਼ਨਸ ਰੱਖਣੀਆਂ ਪੈਂਦੀਆਂ। ਜਿਹੜਾ ਬੰਦਾ ਉਹਨਾਂ ਕੰਡੀਸ਼ਨਸ ਨੂੰ ਮੀਟ ਕਰਦਾ, ਉਹਨਾਂ ਕੰਡੀਸ਼ਨਸ ਦੇ ਵਿੱਚ ਰਹਿੰਦਾ, ਉਹੀ ਬੱਚਾ ਅੱਗੇ ਆ ਕੇ ਇੱਕ ਚੰਗਾ ਇੰਜੀਨੀਅਰ, ਡਾਕਟਰ ਜਾਂ ਇਹ ਬਣ ਸਕਦਾ। ਸੋ ਇਹ ਇੱਥੇ ਇੱਕ ਤਰੀਕੇ ਨਾਲ ਇਹ ਛੰਟਣੀ ਹੁੰਦੀ ਹੈ ਇੱਥੇ ਕਿ ਕਿਹੜੇ ਬੱਚੇ ਕਿਸ ਲਾਈਨ ਦੇ ਵਿੱਚ ਜਾਣੇ ਚਾਹੁੰਦੇ। ਸੋ ਇਹ ਮਾਤਾ ਪਿਤਾ ਦਾ ਵੀ ਇਹ ਫਰਜ਼ ਹੈ ਕਿ ਉਹ ਆਪਣੇ ਬੱਚੇ ਦੀਆਂ ਹਰਕਤਾਂ ਦੇ ਉੱਤੇ ਧਿਆਨ ਰੱਖਣ ਕਿ ਸਾਡੇ ਬੱਚੇ ਦਾ ਐਪਟੀਟਿਊਡ ਕਿਸ ਸਾਈਡ ਤੇ ਹੈ ਤੇ ਇਹ ਕਿਸ ਤਰ੍ਹਾਂ ਪਤਾ ਚੱਲੇਗਾ ਕਿ ਇਹ ਆਰਕੀਟੈਕਟ ਬਣ ਜਾਏ। ਹੁਣ ਜਿਹੜਾ ਬੱਚਿਆਂ ਦੀ, ਕਈ ਬੰਦੇ ਹੁੰਦੇ ਨੇ ਉਹ ਸਪੀਕਿੰਗ ਦੇ ਵਿੱਚ ਠੀਕ ਹੁੰਦੇ, ਕਈ ਬੰਦੇ ਨੇ ਉਹਨਾਂ ਦੀ ਡਰਾਇੰਗ ਬੜੀ ਵਧੀਆ ਹੁੰਦੀ ਹੈ, ਕੁਛ ਬੰਦੇ ਹੁੰਦੇ ਨੇ ਉਹ ਕਿਸੇ ਚੀਜ਼ ਨੂੰ ਦੇਖ ਕੇ ਉਹਦੀ ਚਿੱਤਰ ਉਕੇਰ ਦਿੰਦੇ ਨੇ, ਕੁਛ ਬੰਦਿਆਂ ਦੇ ਉਹਨਾਂ ਨੂੰ ਬਿਲਡਿੰਗਸ ਦੀ ਫੋਟੋ ਬਣਾ ਦਿੰਦੇ ਨੇ। ਸਾਨੂੰ ਮਾਤਾ ਪਿਤਾ ਨੂੰ ਇਹ ਅੱਖ ਰੱਖਣੀ ਪਏਗੀ, ਟੀਚਰਾਂ ਨਾਲ ਮਿਲ ਕੇ ਪਤਾ ਕਰਨਾ ਪਏਗਾ ਕਿ ਸਾਡੇ ਬੱਚਾ ਕਿਹੜੀ ਲਾਈਨ ਵੱਲ, ਕਿਹੜੀ ਲੀਵ ਵੱਲ ਤੁਰ ਰਿਹਾ। ਸੋ ਜਦੋਂ ਅਸੀਂ ਇਹ ਨਜ਼ਰ ਰੱਖਾਂਗੇ ਸਾਨੂੰ ਸਮਝ ਆਉਣੀ ਸ਼ੁਰੂ ਹੋ ਜਾਏਗੀ ਕਿ ਇਹ ਸਾਡਾ ਬੱਚੇ ਦੇ ਵਿੱਚ ਇਹ ਐਪਟੀਟਿਊਡ ਹੈ, ਉਹਦਾ ਰੁਝਾਨ ਇੱਧਰ ਨੂੰ ਇੱਧਰ ਨੂੰ। ਫਿਰ ਉੱਥੇ ਕੀ ਹੈ, ਇੱਥੇ ਅੱਗੇ ਜਾ ਕੇ ਚੀਜ਼ਾਂ ਦੋ ਹਿੱਸਿਆਂ 'ਚ ਡਿਵਾਈਡ ਹੋ ਜਾਂਦੀਆਂ ਨੇ, ਇੱਕ 10ਵੀਂ ਤੋਂ ਬਾਅਦ ਅਤੇ ਇੱਕ 12ਵੀਂ ਤੋਂ ਬਾਅਦ। ਅੱਛਾ ਜੀ। ਸੋ 10ਵੀਂ ਤੋਂ ਬਾਅਦ ਜਿਹੜੇ ਬੱਚੇ ਜਾਂਦੇ ਨੇ ਉਹ ਬੱਚੇ ਡਿਪਲੋਮਾ ਕਰ ਸਕਦੇ ਨੇ ਇਹਦੇ ਵਿੱਚ, ਆਰਕੀਟੈਕਚਰ ਦੇ ਵਿੱਚ ਜਿਹੜਾ ਹੈਗਾ ਜੀ ਕਿਸੇ ਪੋਲੀਟੈਕਨਿਕ ਤੋਂ, ਅਤੇ ਜਿਹੜੇ 12ਵੀਂ ਤੋਂ ਬਾਅਦ ਨੇ 12+2 ਤੋਂ ਬਾਅਦ ਉਹ ਬੱਚੇ ਜਿਹੜੇ ਹੈਗੇ ਨੇ ਫਿਜ਼ਿਕਸ, ਕੈਮਿਸਟਰੀ, ਮੈਥਸ ਜਿਨ੍ਹਾਂ ਦੇ ਕੋਲ ਹੈਗਾ ਉਹ ਬੱਚੇ ਜੁਆਇੰਟ ਇੰਜੀਨੀਅਰਿੰਗ ਐਗਜ਼ਾਮੀਨੇਸ਼ਨ ਜਿਹੜੀ ਹੈਗੀ ਹੈ JEE ਟੈਸਟ ਇੱਕ ਹੈ, ਉਹ ਪੂਰੇ ਹਿੰਦੁਸਤਾਨ ਦੇ ਲੈਵਲ ਦੇ ਉੱਤੇ ਉਹ ਔਰਗਨਾਈਜ਼ ਕੀਤਾ ਜਾਂਦਾ। ਉਹਦੇ ਵਿੱਚ ਤੁਸੀਂ ਉਹਨੂੰ ਟੈਸਟ ਦੇ ਵਿੱਚ ਬੈਠਦੇ ਹਾਂ 12ਵੀਂ ਤੋਂ ਬਾਅਦ, ਅਤੇ ਉਹ ਬੱਚੇ ਜਿਹੜੇ ਉਸ ਟੈਸਟ ਦੇ ਵਿੱਚ ਪਾਸ ਹੁੰਦੇ ਨੇ ਅਤੇ ਉਹਨਾਂ ਨੂੰ ਜਿਹੜੀਆਂ ਅਗਾਂਹ ਜਿਹੜੀਆਂ ਤੁਹਾਡੇ ਇੰਜੀਨੀਅਰਿੰਗ ਲਾਈਨ ਜਿਹੜੀ ਹੈਗੀ ਆ ਉਹਦੇ ਵਿੱਚ, ਆਰਕੀਟੈਕਟ ਲਾਈਨ ਦੇ ਵਿੱਚ ਉਹ ਬੱਚੇ ਜਾ ਸਕਦੇ। ਮਤਲਬ ਡਿਗਰੀ ਕੋਰਸ ਲਈ ਐਡਮਿਸ਼ਨ ਹੋ ਸਕਦੀ ਹੈ ਇਸੇ ਤਰ੍ਹਾਂ। ਮਤਲਬ ਕਿ ਜਿਹੜਾ 10ਵੀਂ ਚਾਹੇ 12ਵੀਂ ਤੋਂ ਬਾਅਦ ਉਹਨਾਂ ਵਿੱਚ ਹੀ ਐਂਟਰੈਂਸ ਟੈਸਟ ਕਲੀਅਰ ਕਰਨਾ ਪਏਗਾ, ਔਰ ਜੇ ਕੋਈ ਬੱਚਾ ਮਤਲਬ ਨਹੀਂ ਕਲੀਅਰ ਕਰ ਪਾਉਂਦਾ ਜਾਂ ਪੇਰੈਂਟਸ ਨੂੰ ਲੱਗਦਾ ਕਿ ਇਹ ਵੀਕ ਹੈਗਾ, ਥੋੜ੍ਹਾ ਕਮਜ਼ੋਰ ਹੈ, ਤੇ ਕਿਸ ਤਰ੍ਹਾਂ ਨਾਲ ਉਹਦੀ ਤਿਆਰੀ ਤੋਂ ਬਾਅਦ ਕਰਾਂ? ਜਿਹੜਾ ਜੀ ਅਸੀਂ ਪੋਲੀਟੈਕਨਿਕਸ ਦੇ ਵਿੱਚ ਐਡਮਿਸ਼ਨ ਹੁੰਦੀ ਹੈ ਉਹਦੇ ਵਿੱਚ ਵੀ ਜੇ ਉਹਨਾਂ ਨੇ ਟੈਸਟ ਰੱਖਿਆ ਹੋਇਆ ਤੁਸੀਂ ਉਹ ਕਾਲਜਸ ਦਾ ਟੈਸਟ ਪਾਸ ਕਰਨਾ ਪਏਗਾ, ਅਦਰਵਾਈਜ਼ ਡਾਇਰੈਕਟ ਅਗਰ ਪੋਲੀਟੈਕਨਿਕ ਲਈ ਐਡਮਿਸ਼ਨ ਹੈਗੀ ਹੈ ਤੁਸੀਂ ਯੂ ਕੈਨ ਗੋ ਅਹੈਡ। ਤੁਸੀਂ 10ਵੀਂ ਦੇ ਬਾਅਦ ਜਿਹੜੇ ਬੱਚੇ ਡਿਪਲੋਮਾ ਕਰ ਲੈਂਦੇ ਨੇ ਇਹਦਾ ਆਰਕੀਟੈਕਚਰ ਦਾ, ਉਹਨਾਂ ਨੂੰ ਉਸ ਤੋਂ ਬਾਅਦ ਵੀ ਉਹਨਾਂ ਦੇ ਲਈ ਚਾਂਸ ਹੈਗਾ ਕਿ ਉਹ ਜਿਹੜੇ ਬੱਚੇ +2 ਕਰਨ ਤੋਂ ਬਾਅਦ ਡਿਗਰੀ ਦੇ ਵਿੱਚ ਜਾਂਦੇ ਨੇ। ਸੋ ਅਸੀਂ ਕੀ ਕਹਿੰਦੇ ਹਾਂ, ਜਿਹੜੇ ਬੱਚੇ, ਕਈ ਮਾਂ ਪਿਓ ਇੰਨੇ ਸੰਪੰਨ ਨਹੀਂ ਹੁੰਦੇ ਕਿ ਖਰਚਾ ਨਹੀਂ ਉਠਾ ਸਕਦੇ ਜਾਂ ਕਿੱਦਾਂ ਕੀ ਹੈ, ਜਾਂ ਕਈ ਬੱਚੇ ਜਿਹੜੇ ਥੋੜ੍ਹੇ ਸਲੋ ਹੁੰਦੇ ਨੇ ਪੜ੍ਹਾਈ ਦੇ ਵਿੱਚ, ਉਹ ਬੱਚੇ 10ਵੀਂ ਤੋਂ ਬਾਅਦ ਉਹਨਾਂ ਨੂੰ ਤੁਸੀਂ ਇਹਦੇ ਵਿੱਚ ਪਾ ਦਿਓ ਆਰਕੀਟੈਕਟ ਦੇ ਡਿਪਲੋਮੇ ਦੇ ਵਿੱਚ, ਔਰ ਉਹ ਡਿਪਲੋਮਾ ਜਦੋਂ ਕੰਪਲੀਟ ਕਰ ਲੈਂਦੇ ਨੇ ਉਦੋਂ ਤੱਕ ਉਹਨਾਂ ਦੀ ਬੁੱਧੀ ਜਿਹੜੀ ਆ ਉਹ ਆਰਕੀਟੈਕਟ ਦੇ ਬਾਰੇ ਖੁੱਲ ਜਾਂਦੀ ਆ। 3 ਸਾਲ ਦੇ ਵਿੱਚ ਜਿਹੜਾ ਡਿਪਲੋਮਾ ਕਰਦੇ ਨੇ ਉਹਦੇ ਵਿੱਚ ਉਹਨਾਂ ਦੀ ਵਿਜ਼ਨ ਇੱਕ ਦੇਖਣੀ, ਉਹਨਾਂ ਦਾ ਐਪਟੀਟਿਊਡ ਉਹ ਸਾਰਾ ਖੁੱਲ ਜਾਂਦਾ, ਜਿਹੜਾ ਕਿ ਇੱਕ ਉਸ ਲੈਵਲ ਦੇ ਆ ਜਾਂਦਾ ਜਿਹੜੇ ਇੰਜੀਨੀਅਰਿੰਗ ਦੀ ਡਿਗਰੀ ਆਰਕੀਟੈਕਟ ਮਤਲਬ ਉਹਨੂੰ ਤਿਆਰ ਕਰ ਦਿੰਦਾ ਕਿ ਤੂੰ ਡਿਗਰੀ ਵੱਲ ਜਾ ਸਕਦਾ। ਪਰ ਇਹ ਹੈ ਕਿ ਇੱਥੇ ਇੱਕ ਸਵਾਲ ਹੋਰ ਇਹ ਖੜਾ ਹੋ ਜਾਂਦਾ ਕਿ ਲੋਕੀ ਇਹ ਸੋਚਦੇ ਕਿ ਜਿੱਦਾਂ ਇੰਜੀਨੀਅਰਿੰਗ ਅਸੀਂ ਇੱਕ ਫੀਲਡ ਦੀ ਕੀਤੀ ਹੈ ਜਾਂ ਦੂਸਰੀ ਦੇ ਵਿੱਚ ਜਾਣਾ ਤਾਂ ਸਾਨੂੰ ਸਿੱਧੀ ਸੈਕਿੰਡ ਈਅਰ ਦੇ ਵਿੱਚ ਐਡਮਿਸ਼ਨ ਮਿਲ ਜਾਂਦੀ ਹੈ। ਬਟ ਇਸ ਕੇਸ ਦੇ ਵਿੱਚ ਜਿਸ ਬੰਦੇ ਨੇ ਡਿਪਲੋਮਾ ਕੀਤਾ ਉਹਨੂੰ ਸੈਕਿੰਡ ਈਅਰ ਇੰਜੀਨੀਅਰਿੰਗ ਦੇ ਵਿੱਚ ਐਡਮਿਸ਼ਨ ਨਹੀਂ ਮਿਲੇਗੀ, ਉਹਨੂੰ ਫਸਟ ਈਅਰ ਦੇ ਵਿੱਚ ਐਡਮਿਸ਼ਨ ਮਿਲੇਗੀ। ਮਤਲਬ ਇਹ ਫਰਕ ਰਹੇਗਾ ਬਾਕੀ ਇੰਜੀਨੀਅਰਿੰਗਸ ਦੇ ਨਾਲ। ਬਿਲਕੁਲ ਜੀ, ਬਿਲਕੁਲ ਬਿਲਕੁਲ। ਔਰ ਜਿਹੜੇ +2 ਤੋਂ ਬਾਅਦ ਨੇ ਉਹ ਡਾਇਰੈਕਟ ਉਹਨਾਂ ਦੀ ਫਸਟ ਈਅਰ ਦੇ ਵਿੱਚ ਐਡਮਿਸ਼ਨ ਹੋਏਗੀ। ਬਟ ਇੱਥੇ ਫਰਕ ਇੱਕ ਗੱਲ ਦਾ ਪੈ ਜਾਂਦਾ ਕਿ +2 ਤੋਂ ਬਾਅਦ ਜਿਹੜਾ ਬੱਚਾ ਜਾ ਰਿਹਾ ਉਹਦੀ ਇੱਕ ਵਿਜ਼ਨ, ਇੱਕ ਬੁੱਧੀ ਉਨੀ ਖੁੱਲ੍ਹੀ ਨਹੀਂ ਹੁੰਦੀ ਕਿਉਂਕਿ ਉਹ ਇੱਕਦਮ ਨਵਾਂ ਨਰੋਇਆ ਆਰਕੀਟੈਕਟ ਲਾਈਨ ਦੇ ਵਿੱਚ ਜਾ ਰਿਹਾ। ਔਰ ਜਿਹੜਾ ਬੰਦਾ ਇੱਕ 10ਵੀਂ ਤੋਂ ਬਾਅਦ ਡਿਪਲੋਮਾ ਕਰਕੇ ਜਾ ਰਿਹਾ ਉਹ ਪ੍ਰੈਕਟੀਕਲੀ ਉਹਨੂੰ ਉਹ ਚੀਜ਼ ਪਤਾ ਹੁੰਦੀ, ਉਹਨੂੰ ਡਰਾਇੰਗਸ ਅੰਡਰਸਟੈਂਡ ਕਰਨ ਦਾ ਪਤਾ ਹੁੰਦਾ ਕੀ ਹੈ ਔਰ ਸਾਰੀ ਚੀਜ਼ ਹੈ, ਔਰ ਉਹ ਉਸ ਚੀਜ਼ ਨੂੰ ਬਿਹਤਰ ਸਮਝ ਸਕਦਾ ਔਰ ਉਹ ਬੰਦਾ ਉੱਥੋਂ ਅੱਗੇ ਆਪਣਾ ਅਗਾਂਹ ਪੜਾਅ ਜਿਹੜਾ ਆਪਣਾ ਇੰਜੀਨੀਅਰਿੰਗ ਦੇ ਲਈ, ਡਿਗਰੀ ਦੇ ਲਈ ਉਹਦਾ ਵਧੀਆ ਤੁਰੇਗਾ ਔਰ ਇੱਕ ਸਫਲ ਆਰਕੀਟੈਕਟ ਬਣੇਗਾ। ਜੀ, ਬੱਚਿਆਂ ਨੂੰ ਅਸੀਂ ਜੇ
ਫੁੱਲ ਕਹਿ ਲਈਏ ਅਤੇ ਉਹਨਾਂ ਦੀ ਜਿਹੜੀ ਮਹਿਕ ਹੈ ਉਹਨੂੰ ਪਛਾਣਨ ਦੀ ਲੋੜ ਹੈ ਅੱਜ ਦੇ ਬਹੁਤ ਦੌਰ ਜ਼ਰੂਰ, ਦੇ ਵਿੱਚ, ਬਿਲਕੁਲ ਬਿਲਕੁਲ। ਹਾਂਜੀ, ਅਤੇ ਜਦੋਂ ਅਸੀਂ ਗੱਲ ਕਰਦੇ ਹਾਂ ਜੀ ਭਵਨ ਨਿਰਮਾਣ ਦੀ, ਤਾਂ ਉਹਦੇ ਵਿੱਚ NATA ਇੱਕ ਨਾਟਾ ਦਾ ਜਿਹੜਾ ਜ਼ਿਕਰ ਆਉਂਦਾ, ਹਾਂਜੀ ਸੋ ਮੈਂ ਜਾਣਨਾ ਚਾਹਾਂਗਾ ਕਿ ਇਹ ਕੀ ਹੈ, ਇਹਨੂੰ ਵਿਸਥਾਰ ਦੇ ਵਿੱਚ ਥੋੜ੍ਹਾ ਜਿਹਾ ਦੱਸ ਦਿਓ। ਇਹ ਗਗਨ ਜੀ ਬਹੁਤ ਵਧੀਆ ਤੁਸੀਂ ਚੀਜ਼ ਪੁੱਛੀ ਹੈ, ਕਿਉਂਕਿ ਇਹ ਇੱਕ ਜਿੱਦਾਂ ਮੈਂ ਹੁਣੇ ਜ਼ਿਕਰ ਕੀਤਾ ਕਿ ਐਪਟੀਟਿਊਡ ਟੈਸਟ ਹੁੰਦਾ, ਇਹ ਨੈਸ਼ਨਲ ਲੈਵਲ ਦਾ ਇੱਕ ਨੈਸ਼ਨਲ ਐਪਟੀਟਿਊਡ ਟੈਸਟ ਫੋਰ ਆਰਕੀਟੈਕਟ, ਜੀ ਇਹ ਉਹ ਹੈ ਜੀ ਜਿਹੜਾ ਇਹਦੇ ਆਰਕੀਟੈਕਟ, ਜਿੱਦਾਂ ਇੰਜੀਨੀਅਰਿੰਗ ਦੇ ਲਈ ਇੰਜੀਨੀਅਰਿੰਗ ਦਾ ਟੈਸਟ ਹੈ, ਆਰਕੀਟੈਕਟ ਦੇ ਲਈ ਕਿ ਅਲੱਗ ਬਾਡੀ ਹੈ ਜਿਹੜੀ ਤੁਹਾਡੀ, ਇਹ ਨੈਸ਼ਨਲ ਐਪਟੀਟਿਊਡ ਟੈਸਟ ਫੋਰ ਆਰਕੀਟੈਕਟ। ਸੋ ਇਹ ਨਾਟਾ ਦੇ ਨਾਂ ਦੇ ਨਾਲ ਇਹ ਚੀਜ਼ ਫੇਮਸ ਹੈ, ਅਤੇ ਇਹ ਟੈਸਟ ਹੁੰਦਾ ਇਹ ਹੁਣ ਅੱਜ 16 ਅਪ੍ਰੈਲ ਨੂੰ ਇਸ ਟੈਸਟ ਦੀ ਇਸ ਵਾਰੀ ਡੇਟ ਹੈਗੀ ਹੈ ਜਿਹੜੀ ਹੈਗੀ ਹੈ ਜੀ। ਸੋ ਇਹਦੇ ਵਿੱਚ ਕੀ ਹੈ ਕਿ ਜਿਹੜੇ ਬੱਚੇ ਡੇਟਾਂ ਆ ਜਾਂਦੀਆਂ ਦਸੰਬਰ ਜਨਵਰੀ ਦੇ ਵਿੱਚ ਤੁਸੀਂ ਅਪਲਾਈ ਕਰਨਾ ਹੁੰਦਾ, ਫੋਰਮ ਜਿਹੜੇ ਆ ਉਹ ਨਿਕਲਦੇ ਨੇ ਵੇਰੀਅਸ ਅਖਬਾਰਾਂ ਦੇ ਵਿੱਚ ਸਾਰਿਆਂ ਦੇ ਵਿੱਚ, ਅਤੇ ਉੱਥੋਂ ਤੁਸੀਂ ਅਪਲਾਈ ਕਰਕੇ ਫਰਦਰ ਇੱਥੇ ਤੁਸੀਂ ਆਰਕੀਟੈਕਟ ਦੇ ਲਈ ਤੁਸੀਂ ਜਾ ਸਕਦੇ ਹੋ। ਇਹਦੇ ਨਾਲ ਹੀ ਇੱਕ ਜੁੜਦਾ ਹੋਰ ਇੱਦਾਂ ਹੀ ਵਰਡ ਹੈ SPA ਜੀ, ਸਕੂਲ ਆਫ ਪਲੈਨਿੰਗ ਐਂਡ ਆਰਕੀਟੈਕਟ। ਅੱਛਾ ਜੀ, ਇਹ ਵੀ ਇੱਕ ਬੜਾ ਫੇਮਸ ਜਿਹੜੇ ਸਾਡੇ ਆਰਕੀਟੈਕਟ ਸਕੂਲਸ ਨੇ, ਆ ਕਾਲਜਸ ਹੈਗੇ ਨੇ, ਇਹ ਉਹਨਾਂ ਦੇ ਨਾਂ ਨੇ। ਜਿੱਦਾਂ ਦਿੱਲੀ ਦੇ ਵਿੱਚ ਹੈ ਸਕੂਲ ਆਫ ਪਲੈਨਿੰਗ ਐਂਡ ਆਰਕੀਟੈਕਟ ਦਿੱਲੀ ਹੈ, ਬੰਬੇ ਦੇ ਵਿੱਚ ਹੈਗਾ ਜੀ, IIT ਖੜਗਪੁਰ ਹੈ। ਸੋ ਇੱਦਾਂ ਵੇਰੀਅਸ ਕਾਲਜਸ ਸਾਡੇ ਕੰਟਰੀ ਦੇ ਵਿੱਚ ਹੈਗੇ ਨੇ। ਸੋ ਇੱਥੇ ਜਿਹੜੀ ਮੁੱਖ ਚੀਜ਼ ਦੱਸਣ ਵਾਲੀ ਇਹ ਹੈ ਕਿ ਸਾਡੇ ਦੇਸ਼ ਦੇ ਵਿੱਚ BTECH ਅਤੇ ਆਪਣੇ ਇੰਜੀਨੀਅਰਿੰਗ ਦੇ ਕਾਲਜਸ ਤਾਂ ਬਹੁਤ ਨੇ, ਬਟ ਜਿਹੜੇ ਆਰਕੀਟੈਕਟ ਦੇ ਕਾਲਜਸ ਹੈਗੇ ਨੇ ਉਹ ਚੁਣਿੰਦੇ ਨੇ, ਘੱਟ ਨੇ। ਸਾਡੇ ਦੇਸ਼ ਦੇ ਵਿੱਚ ਇੰਜੀਨੀਅਰ ਤਾਂ ਹਰ ਸਾਲ ਲੱਖਾਂ ਪੈਦਾ ਕਰ ਰਹੇ ਆ, ਮਤਲਬ ਕਾਲਜਸ ਜਿਹੜੇ ਨੇ, ਪਰ ਜਿਹੜਾ ਆਰਕੀਟੈਕਟ ਨੇ ਉਹ ਇੱਕ ਘੱਟ ਮਾਤਰਾ ਦੇ ਵਿੱਚ ਕਾਲਜਸ ਪ੍ਰੋਡਿਊਸ ਕਰ ਰਹੇ ਨੇ। ਸੋ ਮੈਂ ਪਿੱਛੇ ਜੇ ਪੜ੍ਹ ਰਿਹਾ ਸੀਗਾ ਕਿ ਸਾਡੀ ਕੰਟਰੀ ਦੇ ਵਿੱਚ 7 ਲੱਖ ਆਰਕੀਟੈਕਟਸ ਦੀ ਘਾਟ ਹੈ, ਐਂਡ ਜਿਹੜੇ ਰਜਿਸਟਰਡ 2012 ਦੇ ਵਿੱਚ ਜਿਹੜੇ ਲਾਸਟ ਟਾਈਮ ਰਜਿਸਟਰਡ ਹੋਏ ਨੇ ਆਰਕੀਟੈਕਟ, ਜਿਹੜੇ ਆਰਕੀਟੈਕਟ ਮੇਨ ਜਿਹੜੀ ਬਾਡੀ ਸਾਡੀ ਗਵਰਨਿੰਗ ਕੌਂਸਲ ਹੈ, ਉਹਦੇ ਨਾਲ 4500 ਆਰਕੀਟੈਕਟ ਰਜਿਸਟਰਡ ਨੇ। ਸੋ ਡਾਟਾ ਜਦੋਂ ਇਕੱਠਾ ਕਰਦੇ ਹਾਂ ਤਾਂ ਦੇਖਦੇ ਹਾਂ ਕਿ ਸਾਡੇ ਜਿੱਦਾਂ ਜਿਸ ਹਿਸਾਬ ਦੇ ਨਾਲ ਸਾਰੀ ਵਸੋਂ ਹੈ, ਉਸ ਵਸੋਂ ਦੇ ਹਿਸਾਬ ਦੇ ਨਾਲ ਸਾਡੇ ਦੇਸ਼ ਨੂੰ ਆਰਕੀਟੈਕਟਸ ਦੀ ਬਹੁਤ ਲੋੜ ਹੈ, ਕਿਉਂਕਿ ਅਸੀਂ ਅਗਰ ਇੱਕ ਚੰਗੇ ਭਾਰਤ ਦਾ ਨਿਰਮਾਣ ਕਰਨਾ ਚਾਹੁੰਦੇ ਹਾਂ, ਕਿਉਂਕਿ ਸਾਡਾ ਹਰ ਕਿਸੇ ਦਾ ਸੁਪਨਾ ਹੈ ਕਿ ਸਾਡਾ ਦੇਸ਼ ਵੀ ਬਾਹਰਲੇ ਦੇਸ਼ਾਂ ਵਾਂਗੂ ਵਧੀਆ ਹੋਵੇ, ਨੋ ਡਾਊਟ ਸਾਡਾ ਦੇਸ਼ ਹੈ ਵਧੀਆ, ਪਰ ਆਪਾਂ ਇਹਨੂੰ ਹੋਰ ਸੁੰਦਰ ਬਣਾਉਣਾ ਅਤੇ ਸਾਨੂੰ ਹੋਰ ਬ੍ਰੇਨ ਦੀ, ਹੋਰ ਵਧੀਆ ਵਾਸਤੂ ਸ਼ਿਲਪਕਾਰਾਂ ਦੀ, ਆਰਕੀਟੈਕਟਸ ਦੀ ਜ਼ਰੂਰਤ ਹੈ। ਪਰ ਤੁਸੀਂ ਕੀ ਸਮਝਦੇ ਹੋ ਵੀ ਜੇ ਇੰਨੀ ਸੰਖਿਆ ਘੱਟ ਹੈ ਤਾਂ ਇਹਦੇ ਪਿੱਛੇ ਕੀ ਕਾਰਨ ਹੋ ਸਕਦੇ ਨੇ? ਵੀ ਇੱਕ ਤਾਂ ਲੋਕਾਂ ਵਿੱਚ ਜਾਗਰੂਕਤਾ ਨਹੀਂ ਹੈ, ਜਾਂ ਆਰਕੀਟੈਕਟਸ ਦੀ ਮਹੱਤਤਾ ਨੂੰ ਅਸੀਂ ਸਮਝ ਨਹੀਂ ਪਾਏ, ਜਾਂ ਦੂਸਰਾ ਸਾਨੂੰ ਇਹ ਪਤਾ ਹੀ ਨਹੀਂ ਕਿ ਇਹਦੇ ਵਿੱਚ ਕਿਹੜੇ ਕਿਹੜੇ ਰੁਜ਼ਗਾਰ ਦੇ ਮੌਕੇ ਨੇ? ਬਿਲਕੁਲ ਜੀ, ਇਹ ਬਿਲਕੁਲ ਇੱਥੇ ਇਹੀ ਹੈ ਕਿ ਜਾਗਰੂਕਤਾ ਨਹੀਂ ਹੈ, ਦੂਸਰਾ ਇਹਨਾਂ ਨੂੰ ਸਮਝਣ ਦੇ ਵਿੱਚ ਨਾ ਭੁੱਲ ਹੋ ਰਹੀ ਹੈ। ਤੁਸੀਂ ਦੇਖੋ ਜਿਹੜੇ ਇੰਨੇ ਇੰਨੇ ਪੁਰਾਣੇ ਸਾਡੇ ਜਿਹੜੇ ਮੰਦਰ ਨੇ ਜੀ, ਗੁਰਦੁਆਰੇ ਨੇ, ਮੰਦਰ ਨੇ, ਇਹ ਸਾਰੇ ਇਹਨਾਂ ਦਾ ਪਹਿਲੇ ਇਹ ਉਸ ਟਾਈਮ ਦੇ ਜਿਹੜੇ ਆਰਕੀਟੈਕਟ ਨੂੰ ਵਾਸਤੂ ਸ਼ਿਲਪਕਾਰ ਕਿਹਾ ਜਾਂਦਾ ਸੀ ਜੀ, ਅਗਰ ਇਹਦਾ ਹਿੰਦੀ ਦੇ ਵਿੱਚ ਅਸੀਂ ਨਾਂ ਦੇਖੀਏ ਤਾਂ ਵਾਸਤੂ ਸ਼ਿਲਪਕਾਰ। ਸੋ ਉਹਦਾ ਕੰਮ ਕੀ ਹੁੰਦਾ ਸੀਗਾ ਕਿ ਉਹਨੇ ਉਸ ਚੀਜ਼ ਨੂੰ ਡਿਜ਼ਾਈਨ ਕਰਨਾ ਅਤੇ ਉਹਨੂੰ ਬਣਾਉਣਾ। ਹੁਣ ਤੁਸੀਂ ਦੇਖੋ ਕੋਨਾਰਕ ਦਾ ਜਿਹੜਾ ਮੰਦਰ ਹੈ, ਉਹ ਵਰਲਡ ਫੇਮਸ ਮੰਦਰ ਹੈ ਸਾਡਾ। ਹੋਰ ਹਰਿਮੰਦਰ ਸਾਹਿਬ ਦੇਖ ਲਓ, ਇੱਥੇ ਦੇਖ ਲਓ, ਕੋਈ ਤੁਸੀਂ ਮੰਦਰ ਗੁਰਦੁਆਰਾ ਦੇਖ ਲਓ, ਹਰ ਮੰਦਰ ਗੁਰਦੁਆਰੇ ਦੀ ਆਪਣੀ ਇੱਕ ਅਲੱਗ ਆਰਕੀਟੈਕਟ ਹੈ ਜੀ। ਔਰ ਤੁਸੀਂ ਗੋਲਕੁੰਡਾ ਫੋਰਟ ਦੇਖੋ ਜਿਹੜਾ ਹੈਦਰਾਬਾਦ ਦੇ ਵਿੱਚ ਹੈ, ਸੋ ਮੈਂ ਇੱਕ ਛੋਟੀ ਜਿਹੀ ਜੈਪੁਰ ਦਾ ਹਵਾ ਮਹਿਲ ਦੇਖ ਲਓ, ਜੰਤਰ ਮੰਤਰ ਦੇਖ ਲਓ, ਮਤਲਬ ਇਹ ਉਹ ਜਗ੍ਹਾ ਨੇ ਜਿਹੜੀਆਂ ਦੁਨੀਆਂ ਦਾ ਜਿਹੜਾ ਵੀ ਬਾਹਰੋਂ ਕੋਈ ਫੋਰਨਰ ਆਉਂਦਾ ਉਹ ਸਭ ਤੋਂ ਪਹਿਲਾਂ ਸਾਡੇ ਇੰਡੀਆ 'ਚ ਆ ਕੇ ਦੇਖਣਾ। ਤਾਜ ਮਹਿਲ ਦੇਖੋ ਜੀ, ਕਿੰਨੀ ਪੁਰਾਣੀ ਸਟਰਕਚਰ ਆ, ਅੱਜ ਵੀ ਹੈ, ਪਰ ਕਿੱਦਾਂ ਚਾਂਦਨੀ ਰਾਤ ਦੇ ਵਿੱਚ ਮਹਿਕਦਾ ਸਾਰੀ ਚੀਜ਼। ਉਸ ਸਮੇਂ 'ਤੇ ਉਸ ਚੀਜ਼ ਨੂੰ ਡਿਜ਼ਾਈਨ ਕਰਨ ਲੱਗੇ, ਉਸ ਉਹਦੀ ਕਿੰਨੀ ਪਕਿਆਈ ਰੱਖੀ ਗਈ ਹੋਏਗੀ ਕਿ ਅੱਜ ਦੀ ਰੇਟ ਦੇ ਵਿੱਚ ਵੀ ਉਹ ਚੀਜ਼ ਕਾਇਮ ਹੈ ਔਰ ਦੁਨੀਆਂ ਦੇ ਵਿੱਚ ਸਾਡੇ ਕੰਟਰੀ ਦਾ ਨਾਂ ਰੋਸ਼ਨ ਕਰ ਰਹੀ ਜੀ। ਤੁਸੀਂ ਚਾਰ ਮੀਨਾਰ ਦੀ ਵੀ ਗੱਲ ਕੀਤੀ, ਤੁਸੀਂ ਜੰਤਰ ਮੰਤਰ ਦੀ ਗੱਲ ਕੀਤੀ ਹੈ, ਔਰ ਤਾਜ ਮਹਿਲ ਦੀ ਗੱਲ, ਤੁਸੀਂ ਬਹੁਤ ਸਾਰੀਆਂ ਇਹੋ ਜਿਹੀਆਂ ਵਿਰਸੇ ਦੇ ਵਿੱਚ ਪਈਆਂ ਹੋਈਆਂ ਇਮਾਰਤਾਂ ਦੀ ਗੱਲ ਕੀਤੀ ਜਿਹਦੇ ਵਿੱਚ ਵਿਰਸਾ ਆਪ ਮੁਹਾਰੇ ਬੋਲਦਾ, ਬਿਲਕੁਲ ਬਹੁਤ ਕਲਾ ਹੈ ਜੀ ਸਾਡੇ ਹੱਥਾਂ ਦੇ ਵਿੱਚ। ਪਰ ਗੱਲ ਉਹੀ ਹੈ ਕਿ ਕਿਸੇ ਨਾ ਡੁੱਬਦੇ ਨੂੰ ਪੁੱਛ ਲਓ ਕਿ ਕਿਨਾਰਾ ਕਿਹਨੂੰ ਕਹਿੰਦੇ ਨੇ, ਕਿਸੇ ਗਰੀਬ ਨੂੰ ਪੁੱਛ ਕੇ ਦੇਖੋ ਕਿ ਗੁਜ਼ਾਰਾ ਕਿਹਨੂੰ। ਬਿਲਕੁਲ ਸਹੀ ਹੈ, ਕਿ ਆਰਥਿਕ ਪੱਖੋਂ ਜਿਹੜੇ ਕਮਜ਼ੋਰ ਲੋਕ ਨੇ ਉਹ ਇਸ ਖੇਤਰ ਦੇ ਵਿੱਚ ਆਪਣੀ ਹੱਥ ਅਜ਼ਮਾਈ ਕਰ ਸਕਦੇ? ਤੁਸੀਂ ਹੁਣ ਦੇਖੋ, ਇਹ ਬਹੁਤ ਵਧੀਆ ਸਵਾਲ ਹੈ। ਕੰਮ ਹਮੇਸ਼ਾ, ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਕੰਮ ਹਮੇਸ਼ਾ ਉਹ ਕਰੋ ਜਿਸ 'ਚ ਤੁਹਾਡਾ ਆਪਣਾ ਵੀ ਭਲਾ ਹੋਵੇ ਅਤੇ ਤੁਹਾਡੇ ਨਾਲ ਲੱਗਦੇ ਹੋਰ ਲੋਕਾਂ ਦਾ ਵੀ, ਚਾਰ ਲੋਕਾਂ ਦਾ ਭਲਾ ਹੋਵੇ। ਅਗਰ ਇੱਕ ਚੰਗਾ ਆਰਕੀਟੈਕਟ ਬਣਦਾ
ਤੁਸੀਂ ਇਹ ਦੇਖੋ ਆਰਕੀਟੈਕਟ ਡਿਜ਼ਾਈਨ ਕਰੇਗਾ ਬਿਲਡਿੰਗ, ਔਰ ਉਹਦੇ ਨਾਲ ਉਸ ਬਿਲਡਿੰਗ ਨੂੰ ਬਣਾਉਣ ਦੇ ਲਈ ਕਈ ਵਾਰੀ 40, 50, 100, 200, 400 ਬੰਦੇ ਦੀ ਲੋੜ ਪੈਂਦੀ ਹੈ ਬਿਲਡਿੰਗ ਦੇ ਸਾਈਜ਼ ਦੇ ਹਿਸਾਬ ਦੇ ਨਾਲ, ਅਤੇ ਕਿੰਨੇ ਲੋਕਾਂ ਦਾ ਉੱਥੇ ਘਰ ਉਹਦੇ ਨਾਲ ਬਣਦਾ। ਔਰ ਰੋਜ਼ਗਾਰ ਦੇ ਪੱਖੋਂ ਅਗਰ ਦੇਖਿਆ ਜਾਵੇ, ਤੁਸੀਂ ਇਹ ਦੇਖੋ ਕਿ ਅੱਜ ਦੀ ਰੇਟ ਦੇ ਵਿੱਚ ਹਰ ਬੰਦੇ ਨੂੰ ਇਹ ਹੈ ਕਿ ਮੈਂ ਇਹ ਕੰਮ ਮੇਰਾ ਆਪਣਾ ਹੋਣਾ ਚਾਹੀਦਾ, ਔਰ ਜਿਹੜਾ ਬੰਦਾ ਆਰਕੀਟੈਕਟ ਦਾ ਕੰਮ ਕਰਦਾ ਉਹ ਆਪਣਾ ਕੰਮ ਬਹੁਤ ਵਧੀਆ ਤਰੀਕੇ ਨਾਲ ਕਰ ਸਕਦਾ। ਈਵਨ ਜਿਹੜੀਆਂ ਲੇਡੀਜ਼ ਨੇ, ਕੁੜੀਆਂ ਨੇ, ਉਹਨਾਂ ਦੇ ਲਈ ਇਹ ਕੰਮ ਬਹੁਤ ਹੀ ਵਧੀਆ, ਕਿਉਂਕਿ ਕਈ ਕੁੜੀਆਂ ਨੂੰ ਸਹੁਰੇ ਜੇ ਘਰ ਜਾ ਕੇ ਜਿਹੜੀ ਵਿਆਹੀਆਂ ਨੇ ਉਹ ਉਹਨਾਂ ਨੂੰ ਸਹੁਰੇ ਕਹਿੰਦੇ ਜੀ ਤੁਸੀਂ ਬਾਹਰ ਦਫ਼ਤਰਾਂ 'ਚ ਨੌਕਰੀ ਨਹੀਂ ਕਰ ਸਕਦੀਆਂ, ਅਗਰ ਲੜਕੀ ਆਰਕੀਟੈਕਟ ਹੈ ਉਹ ਆਪਣੇ ਘਰ ਦੇ ਵਿੱਚ ਬੈਠ ਕੇ ਆਪਣੇ ਘਰਦਿਆਂ ਦੇ ਨਾਲ ਰਹਿੰਦੇ ਹੋਏ ਕੰਮ ਵੀ ਕਰ ਸਕਦੀ ਹੈ, ਪੈਸਾ ਵੀ ਅਰਨ ਕਰ ਸਕਦੀ ਹੈ, ਅਤੇ ਘਰਦਿਆਂ ਦੀ ਸੇਵਾ ਵੀ ਕਰ ਸਕਦੀ ਹੈ, ਅਤੇ ਆਪਣਾ ਨਾਂ ਦੁਨੀਆਂ ਦੇ ਵਿੱਚ ਰੋਸ਼ਨ ਵੀ ਕਰ ਸਕਦੀ ਹੈ। ਸੋ ਇਹ ਚੀਜ਼ ਹੈ ਜੀ। ਪਲੱਸ ਜਿਹੜਾ ਆਰਕੀਟੈਕਟ ਹੈ ਉਹ ਤੁਸੀਂ ਦੇਖੋ, ਆਪਾਂ ਆਪਣਾ ਕਹਿੰਦੇ ਹਾਂ ਜੀ ਅਸੀਂ ਆਪਣੀ ਸਟੇਟ ਆਪਣਾ ਘਰ ਛੱਡ ਕੇ ਨਹੀਂ ਜਾਣਾ ਚਾਹੁੰਦੇ, ਦਿੱਲੀ ਸਾਨੂੰ ਨੌਕਰੀ ਮਿਲ ਗਈ, ਮਦਰਾਸ ਮਿਲ ਗਈ, ਦਿੱਲੀ ਮਿਲ ਗਈ, ਇਹ ਇੱਕ ਕਿੱਤਾ ਇੱਦਾਂ ਦਾ ਕਿ ਅਸੀਂ ਇਹਨੂੰ ਜੇ ਕਰ ਲਿਆ ਆਪਣੀ ਜਿੰਨਾ ਗੁੜ ਪਾਵਾਂਗੇ ਉਨਾ ਮਿੱਠਾ, ਜੇ ਮਿਹਨਤ ਕੀਤੀ ਆ ਅਤੇ ਅਸੀਂ ਆਪਣਾ ਨਾਂ ਅਗਰ ਬਣਾ ਲਿਆ ਤਾਂ ਅਸੀਂ ਆਪਣੇ ਤੁਹਾਨੂੰ ਘਰ ਬੈਠੇ ਕੰਮ ਆਉਣਾ, ਔਰ ਕੰਮ ਤੁਹਾਨੂੰ ਇੰਨਾ ਕੁ ਮਿਲ ਜਾਣਾ ਜੇ ਤੁਸੀਂ ਆਪਣੇ ਆਪ ਨੂੰ ਫਲਰਿਸ਼ ਕਰ ਲਿਆ, ਆਪਣੇ ਆਪ ਨੂੰ ਤੁਸੀਂ ਚੰਗੀ ਸਿਹਤ 'ਤੇ ਲੈ ਕੇ ਗਏ ਹੋਏ ਹੋ, ਚੰਗੇ ਆਰਕੀਟੈਕਟ ਦੇ ਨਾਲ ਰਹਿ ਕੇ ਸਿੱਖੇ ਹੋ, ਔਰ ਉਸ ਚੀਜ਼ ਨੂੰ ਵਾਕਿਆ ਹੀ ਤੁਸੀਂ ਆਪਣੇ ਅੰਦਰ ਮਨ ਦੇ ਵਿੱਚ ਅਤੇ ਧਾਰ ਲਿਆ ਅਤੇ ਦੂਜੇ ਦਾ ਭਲਾ ਸੋਚਦੇ ਹੋ, ਅਤੇ ਪੈਸਾ ਕੋਈ ਅੰਤ ਨਹੀਂ ਹੈ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਹਰ ਬੰਦਾ ਇਹੀ ਚਾਹੁੰਦਾ ਜੀ ਮੈਨੂੰ ਪੈਸਾ ਮਿਲੇ, ਪੈਸਾ ਆਵੇ ਮੇਰੇ ਕੋਲ। ਸੋ ਤੁਸੀਂ ਦੇਖੋ ਕਿੰਨੀ ਕਮਰਸ਼ਲਾਈਜੇਸ਼ਨ ਹੋ ਰਹੀ ਹੈ, ਕਿੰਨੀਆਂ ਦੁਕਾਨਾਂ ਬਣ ਰਹੀਆਂ, ਕਿੰਨੇ ਮੌਲ ਬਣ ਰਹੇ, ਇਹ ਐਵੇਂ ਨਹੀਂ ਬਣ ਰਹੇ, ਇਹ ਨਾ ਹਰ ਮੌਲ ਦੇ ਵਿੱਚ ਕਈ ਕਈ ਆਰਕੀਟੈਕਟ ਕੰਮ ਕਰ ਰਹੇ ਹੁੰਦੇ ਨੇ। ਤੁਸੀਂ ਹੁਣ ਦੇਖੋ ਦੁਬਈ ਮੌਲ ਬਣਿਆ, ਉਹਦੇ ਵਿੱਚ ਹਜ਼ਾਰਾਂ ਬੰਦਿਆਂ ਨੇ ਕੰਮ ਕੀਤਾ, ਦੁਬਈ ਬੁਰਜ ਖਲੀਫਾ ਬਣਿਆ ਉੱਥੇ ਹਜ਼ਾਰਾਂ ਬੰਦਿਆਂ ਨੇ ਕੰਮ, ਕਈ ਕਈ ਸਾਲ ਕੰਮ ਚੱਲਦਾ, ਅਤੇ ਉਹ ਫਿਰ ਉਹ ਇਹ ਉਹ ਕਿਤੇ ਪੱਖੋਂ ਵੀ ਪੈਸੇ ਪੱਖੋਂ ਵੀ ਉਹ ਚੀਜ਼ ਸਾਨੂੰ ਪੇ ਕਰਦੀ ਹੈ, ਪਲੱਸ ਦੁਨੀਆਂ 'ਚ ਨਾਮ ਹੁੰਦਾ। ਤੁਹਾਡੇ ਤੋਂ ਜ਼ਰੂਰ ਜਾਣਾਂਗੇ ਕਿਉਂਕਿ ਡਿਪਲੋਮਾ ਔਰ ਡਿਗਰੀ ਦੋ ਅਲੱਗ ਅਲੱਗ ਵਿਧਾਵਾਂ ਨੇ, ਉਸ ਤੋਂ ਬਾਅਦ ਕਿਹੜੇ ਕਿਹੜੇ ਰਸਤੇ ਖੁੱਲ੍ਹ ਜਾਂਦੇ ਨੇ ਆਰਕੀਟੈਕਚਰ ਜੇ ਡਿਪਲੋਮਾ ਕਰਦਾ ਜਾਂ ਡਿਗਰੀ। ਪਰ ਫਿਲਹਾਲ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਇੱਕ ਗੀਤ ਸ਼ਾਮਿਲ ਕਰ ਲੈਂਦੇ ਹਾਂ, ਗੀਤ ਤੋਂ ਬਾਅਦ ਚਰਚਾ ਇਸੇ ਤਰ੍ਹਾਂ ਜਾਰੀ ਰੱਖਾਂਗੇ। ਅੱਖ ਦੇ ਇਸ਼ਾਰੇ ਨਾਲ ਗੱਲ ਕਰ ਗਏ ਕੁੜੀ ਪਟੋਲੇ ਵਰਗੀ, ਓਏ ਅੱਖ ਦੇ ਇਸ਼ਾਰੇ ਨਾਲ ਗੱਲ ਕਰ ਗਏ ਕੁੜੀ ਪਟੋਲੇ ਵਰਗੀ, ਕਿੰਨਾ ਸੋਹਣਾ ਮੇਰੇ ਨਾਲ ਛਲ ਕਰ ਗਈ, ਕਿੰਨਾ ਸੋਹਣਾ ਮੇਰੇ ਨਾਲ ਛਲ ਕਰ ਗਈ, ਓਏ ਕੁੜੀ ਪਟਾਕੇ ਵਰਗੀ ਉਹ ਵਰਗੀ, ਅੱਖ ਦੇ ਇਸ਼ਾਰੇ ਨਾਲ ਗੱਲ ਕਰ ਗਈ ਕੁੜੀ ਪਟੋਲੇ ਵਰਗੀ, ਓਏ ਅੱਖ ਦੇ ਇਸ਼ਾਰੇ ਨਾਲ ਗੱਲ ਕਰ ਗਈ ਕੁੜੀ ਪਟੋਲੇ ਵਰਗੀ। ਲੱਗੀ ਸਾਨੂੰ ਰੋਕ ਚੰਦਰਾਂ ਤੇ ਹੋਇਆ ਸਾਡਾ ਹਾਲ ਮੰਦਣਾ, ਉਹ ਮੁੰਡੇ ਮਸਤੀ ਚ ਡਿਗ ਡਿਗ ਪੈਂਦੇ ਤੇ ਮੂੰਹੋਂ ਏਓ ਮੁੜ ਮੁੜ ਕਹਿੰਦੇ, ਇਸ਼ਾਰੇ ਨਾਲ ਗੱਲ ਕਰ ਗਈ ਕੁੜੀ ਪਟੋਲੇ ਵਰਗੀ, ਓਏ ਅੱਖ ਦੇ ਇਸ਼ਾਰੇ ਨਾਲ ਗੱਲ ਕਰ ਗਈ ਕੁੜੀ ਪਟੋਲੇ ਵਰਗੀ। ਬੱਲੇ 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 ਹੋ ਹਾ ਹੋ ਹਾ ਮੁੱਖ ਕੋਹ ਨੂਰ ਸੀ, ਦਾਰੂ ਨਾਲੋਂ ਵੱਧ ਉਹਦੀ ਅੱਖਾਂ ਚ ਸਰੂਰ ਸੀ,
ਸੀ ਉਹ ਹੋਰ ਸੀ ਮੁੱਖ ਕੋਹ ਨੂਰ ਸੀ ਦਾਰੂ ਨਾਲੋਂ ਵੱਧ ਉਹਦੀ ਅੱਖਾਂ ਚ ਸਰੂਰ ਸੀ ਜੁਗਨੀ ਜਾ ਬੜੀ ਵਿੱਚ ਠੇਕੇ ਉਹ ਤਾਂ ਆੜਾ ਦੁਆੜਾ ਦੇਖੇ ਉੱਥੇ ਪੀਣ ਵਾਲੇ ਸੀ ਲੱਖਾਂ ਉਹਨੇ ਜਦ ਮਟਕਾਈਆਂ ਅੱਖਾਂ ਸਰ ਦੇਖ ਕੇ ਡਿੱਗ ਡਿੱਗ ਪੈਂਦੇ ਨੇ ਤੇ ਇਹੋ ਮੁੜ ਮੁੜ ਕਹਿੰਦੇ ਨੇ ਉਹ ਕੀ ਕਹਿੰਦੇ ਨੇ ਅਰੇ ਅੱਖ ਦੇ ਇਸ਼ਾਰੇ ਨਾਲ ਗੱਲ ਕਰ ਗਈ ਕੁੜੀ ਪਟੋਲੇ ਵਰਗੀ ਓਏ ਅੱਖ ਦੇ ਇਸ਼ਾਰੇ ਨਾਲ ਗੱਲ ਕਰ ਗਈ ਕੁੜੀ ਪਟੋਲੇ ਵਰਗੀ ਗੁਲਾਬੀ ਫੁੱਲ ਟੰਗਿਆ ਉਹਨੇ ਸੀ ਗੁਲਾਬੀ ਫੁੱਲ ਟੰਗਿਆ ਦੁੱਤਾਂ ਦੇ ਦੋ ਮੂੰਹ ਨਗ ਜਦੋਂ ਡੰਗ ਮਾਰਦੇ ਸੀ ਆਸ਼ਿਕਾਂ ਨੇ ਪਾਣੀ ਵੀ ਨਾ ਮੰਗਿਆ ਨੀ ਰਹਿ ਰਹਿ ਜਾਣ ਵਾਲੀ ਏ ਨਿਸੀ ਨੇ ਅੱਗ ਲਾਣ ਵਾਲੀ ਏ ਉਹ ਮੁੰਡੇ ਰਸ਼ਕਾ ਡਿੱਗ ਡਿੱਗ ਪੈਂਦੇ ਤੇ ਮੂੰਹੋਂ ਇਹੋ ਮੁੜ ਮੁੜ ਕਹਿੰਦੇ ਉਹ ਕੀ ਕਹਿੰਦੇ ਦੇ ਇਸ਼ਾਰੇ ਨਾਲ ਗੱਲ ਕਰ ਗਈ ਕੁੜੀ ਪਟੋਲੇ ਵਰਗੀ ਓਏ ਅੱਖ ਦੇ ਇਸ਼ਾਰੇ ਨਾਲ ਗੱਲ ਕਰ ਗਈ ਕੁੜੀ ਪਟੋਲੇ ਵਰਗੀ ਪ੍ਰੋਗਰਾਮ ਕਲਾ ਤੇ ਗੀਤ ਤੇ ਭਵਨ ਨਿਰਮਾਣ ਵਿੱਚ ਰੋਜ਼ਗਾਰ ਦੇ ਮੌਕੇ ਜੀ ਦੋਸਤੋ ਜਦੋਂ ਅਸੀਂ ਗੱਲ ਕਰਦੇ ਹਾਂ ਹੱਥ ਵਿੱਚ ਕਲਾ ਦੀ ਸ਼ਿਲਪ ਕਲਾ ਦੀ ਜਾਂ ਫਿਰ ਕਿਸੇ ਕਾਰੀਗਰੀ ਦੀ ਮਗਧਾਰੀ ਵੇ ਸੂਰਜਾ ਕਮੀਆਂ ਦੇ ਵਿਹੜੇ ਸੋ ਉਹਨਾਂ ਕੰਮ ਕਰਨ ਵਾਲੇ ਹੱਥਾਂ ਨੂੰ ਵੀ ਜਿਹੜਾ ਹੈ ਅੱਜ ਚੁੰਮਣ ਨੂੰ ਦਿਲ ਕਰਦਾ ਕਿਉਂਕਿ ਜ਼ਰੂਰੀ ਹੈ ਕਿ ਕਲਾ ਦੀ ਕਦਰ ਕੀਤੀ ਜਾਵੇ ਉਹੀ ਕਲਾ ਦੇ ਬਾਰੇ ਸਾਡੇ ਕੋਲ ਚਾਨਣਾ ਪਾਉਣ ਦੇ ਵਾਸਤੇ ਡਾਕਟਰ ਮਨੀਸ਼ਵਰ ਸਿੰਘ ਕੌਂਡਲ ਜੀ ਨੇ ਪੰਡਿਤ ਸਾਹਿਬ ਅਗਲਾ ਸਵਾਲ ਜਿਹੜਾ ਹੈ ਜੀ ਉਹ ਕੁਛ ਪੁਰਾਣੇ ਸਵਾਲਾਂ ਦੇ ਨਾਲ ਜੁੜਿਆ ਹੋਇਆ ਹੈ ਹਾਂਜੀ ਜੀ ਮੈਂ ਅਸੀਂ ਗੀਤ ਤੇ ਜਾਣ ਤੋਂ ਪਹਿਲਾਂ ਇਹ ਸਵਾਲ ਕੀਤਾ ਸੀਗਾ ਵੀ ਕੁਝ ਬੱਚੇ ਜਿਵੇਂ ਡਿਪਲੋਮਾ ਕਰ ਲੈਂਦੇ ਆ ਤੁਸੀਂ ਦੱਸਿਆ ਕੁਝ ਬੱਚੇ ਡਿਗਰੀ ਦੇ ਵਿੱਚ ਚਲੇ ਜਾਂਦੇ ਕੀ ਉਹਨਾਂ ਲਈ ਦਿਸ਼ਾਵਾਂ ਵੱਖੋ ਵੱਖਰੀਆਂ ਹੋ ਜਾਂਦੀਆਂ ਨੇ ਡਿਪਲੋਮਾ ਜਾਂ ਡਿਗਰੀ ਕਰਨ ਤੋਂ ਬਾਅਦ ਮਤਲਬ ਉਹਨਾਂ ਲਈ ਕਿਹੜੇ ਕਿਹੜੇ ਰਸਤੇ ਜਿਹੜੇ ਉਹ ਖੁੱਲ ਜਾਂਦੇ ਨੇ ਦੇਖੋ ਜੀ ਪਹਿਲਾਂ ਤਾਂ ਇਹ ਹੈ ਕਿ ਵਿੱਦਿਆ ਨੂੰ ਗ੍ਰਹਿਣ ਕਰਨ ਦਾ ਅੰਤ ਕੋਈ ਨਹੀਂ ਤੁਹਾਡੇ ਕੋਲ ਬੰਦਾ ਚਾਹੀਦਾ ਉਸ ਰਾਹ ਤੇ ਚੱਲਣ ਵਾਲਾ ਵਿੱਦਿਆ ਨੂੰ ਗ੍ਰਹਿਣ ਕਰਨ ਦੀ ਕਪੈਸਿਟੀ ਰੱਖਣ ਵਾਲਾ ਔਰ ਤੁਸੀਂ ਕਿਸੇ ਵੀ ਹਾਈਟ 'ਤੇ ਪਹੁੰਚ ਸਕਦੇ ਸੋ ਇੱਥੇ ਇਹ ਚੀਜ਼ ਹੈ ਕਿ ਡਿਪਲੋਮਾ ਕਰਨਾ ਅਤੇ ਡਿਗਰੀ ਕਰਨਾ ਇਹ ਇੱਕ ਸੋਚ ਦਾ ਅੰਤਰ ਜ਼ਰੂਰ ਹੈਗਾ ਕਈ ਜਗ੍ਹਾ ਦੇ ਉੱਪਰ ਆ ਜਾਂਦਾ ਉੱਪਰਲੀਆਂ ਲੈਵਲ ਵਾਲੀਆਂ ਪੋਸਟ ਦੇ ਉੱਤੇ ਕਿ ਡਿਗਰੀ ਹੋਣੀ ਚਾਹੀਦੀ ਹੈ ਨੋ ਡਾਊਟ ਕਿਤੇ ਫਰਕ ਹੈ ਪਰ ਮੈਂ ਇਹ ਦੇਖਦਾ ਕਿ ਪ੍ਰੈਕਟੀਕਲੀ ਅਗਰ ਦੇਖਿਆ ਜਾਵੇ ਤਾਂ ਜਿਹੜੇ ਡਿਪਲੋਮਾ ਕਰਕੇ ਬੰਦਾ ਆਉਂਦਾ ਉਹਨੂੰ ਹੱਥੀਂ ਜਿਹੜੀ ਨੌਲੇਜ ਆ ਨਾ ਉਹਨੂੰ ਜ਼ਿਆਦਾ ਹੁੰਦੀ ਆ ਅਤੇ ਅੱਜ ਦੀ ਡੇਟ ਦੇ ਵਿੱਚ ਜਦੋਂ ਇੱਕ ਅਸੀਂ ਪੇਪਰ ਲੈਵਲ 'ਤੇ ਦੇਖੀਏ ਤਾਂ ਡਿਗਰੀ ਦੀ ਵੈਲਿਊ ਜ਼ਿਆਦਾ ਅਤੇ ਅਗਰ ਕੰਮ ਦੇ ਲੈਵਲ 'ਤੇ ਦੇਖੀਏ ਤਾਂ ਡਿਪਲੋਮੇ ਦੀ ਵੈਲਿਊ ਜ਼ਿਆਦਾ ਕਾਰਨ ਕੀ ਹੈ ਕਿ ਜਿਹੜਾ ਬੰਦੇ ਨੂੰ ਆਪ ਕੰਮ ਆਉਂਦਾ ਉਹ ਬੰਦਾ ਦੂਜੇ ਤੋਂ ਵੀ ਕੰਮ ਚੰਗੀ ਤਰ੍ਹਾਂ ਲੈ ਸਕਦਾ ਸੋ ਜਦੋਂ ਅਸੀਂ ਡਿਪਲੋਮੇ ਦੇ ਵਿੱਚ ਕੰਮ ਕਰਦੇ ਹਾਂ ਤਾਂ ਸਾਨੂੰ ਹੱਥੀਂ ਕੰਮ ਸਾਰੀ ਚੀਜ਼ ਕਰਾਈ ਜਾਂਦੀ ਹੈ ਕਰਨਾ ਇਵਨ ਇੰਜੀਨੀਅਰਿੰਗ 'ਚ ਵੀ ਕਰਾਈ ਜਾਂਦੀ ਹੈ ਬਟ ਇੱਕੋ ਬੰਦੇ ਦੇ ਵਿੱਚ ਨਾ ਇੱਕ ਆਮ ਅਸੀਂ ਬੋਲਚਾਲ ਦੀ ਭਾਸ਼ਾ 'ਚ ਜੇ ਕਹੀਏ ਤਾਂ ਬੰਦੇ 'ਚ ਇੱਕ ਹੈਂਕੜ ਆ ਜਾਂਦੀ ਡਿਗਰੀ ਕਰਕੇ ਉਹ ਕਹਿੰਦਾ ਮੇਰੀ ਵਾਈਟ ਕਲਰ ਜੋਬ ਹੋ ਗਈ ਹੈ ਮੈਂ ਹੱਥ ਨਹੀਂ ਲਾਉਣਾ ਕੰਮ ਨੂੰ ਐਂਡ ਮੇਰੀ ਸੋਚ ਇਹ ਹੈ ਕਿ ਮੈਂ ਇਸ ਚੀਜ਼ ਨੂੰ ਠੀਕ ਨਹੀਂ ਸਮਝਦਾ ਕਿਉਂਕਿ ਅਗਰ ਤੁਸੀਂ ਆਪ ਕੋਈ ਕੰਮ ਕਰ ਸਕਦੇ ਹੋ ਨਾ ਤਾਂ ਉਹ ਦੂਜੇ ਕੋਲੋਂ ਵੀ ਤੁਸੀਂ ਉਹ ਵਧੀਆ ਤਰੀਕੇ ਦੇ ਨਾਲ ਕੰਮ ਕਰਵਾ ਸਕਦੇ ਹੋ ਕਿਉਂਕਿ ਦੂਸਰੇ ਬੰਦੇ ਨੂੰ ਇਹ ਡਰ ਹੁੰਦਾ ਕਿ ਅਗਰ ਮੈਂ ਇਹ ਕੰਮ ਨਾ ਕੀਤਾ ਤਾਂ ਮੇਰੇ ਬੌਸ ਨੇ ਇਹ ਕੰਮ ਆਪੇ ਕਰ ਲੈਣਾ ਉਹ ਤੁਹਾਡੇ ਕੋਲੋਂ ਡਰ ਕੇ ਕੰਮ ਕਰੇਗਾ ਸੋ ਇਹ ਚੀਜ਼ ਜਿਹੜੀ ਹੈ ਨਾ ਇਹ ਬੜੀ ਜ਼ਰੂਰੀ ਹੈ ਸੋ ਜਿਹੜਾ ਡਿਪਲੋਮੇ ਵਾਲਾ ਬੰਦਾ ਉਹਦਾ ਜਿੱਦਾਂ ਉਹ ਅਗਰ ਡਿਪਲੋਮਾ ਉਹਨੇ ਕੀਤਾ ਉਹ ਕੱਲ੍ਹ ਨੂੰ ਆਪਣੇ ਡਿਪਲੋਮੇ ਨੂੰ ਡਿਗਰੀ ਦੇ ਵਿੱਚ ਕਨਵਰਟ ਕਰ ਸਕਦਾ ਇੱਥੇ ਕਈ ਪਹਿਲੂ ਇਨਵੋਲਵ ਹੁੰਦੇ ਨੇ ਜਿੱਦਾਂ ਕਈ ਵਾਰੀ
ਪਰਿਵਾਰ ਦੇ ਵਿੱਚ ਪੈਸੇ ਦੀ ਕਮੀ ਕਾਰਨ ਕਰਕੇ, ਕਾਲਜ ਦੀ ਫੀਸ ਜ਼ਿਆਦਾ ਹੋਣ ਕਰਕੇ ਬੰਦਾ ਡਿਗਰੀ ਨਹੀਂ ਕਰ ਸਕਦਾ, ਡਿਪਲੋਮਾ ਕਰ ਲੈਂਦਾ। ਪਰ ਇਹ ਨਹੀਂ ਹੈ ਕਿ ਉਹਦੇ ਕੈਲੀਬਰ ਦੇ ਵਿੱਚ ਕਮੀ ਆ ਜਾਂਦੀ। ਹਾਂ, ਇਹ ਜ਼ਰੂਰ ਹੈ ਕਿ ਡਿਗਰੀ ਕਰਕੇ ਤੁਸੀਂ ਸਿੱਧਾ ਇੱਕ ਪੋਸਟ 'ਤੇ ਜਿੱਥੇ ਪਹੁੰਚ ਜਾਣਾ ਉੱਥੇ ਡਿਪਲੋਮੇ ਵਾਲਾ ਹੋ ਸਕਦਾ 5 ਸਾਲ ਬਾਅਦ ਪਹੁੰਚਿਆ ਜਾਣਾ। ਸੋ ਦਿਸ ਇਜ਼ ਦ ਡਿਫਰੈਂਸ। ਬਟ ਅਗਰ ਉਹ ਟੈਸਟ ਪਾਸ ਕਰਦਾ ਜਾਂਦਾ ਤੇ ਉਹਨੂੰ ਵੀ ਉੱਥੇ ਪਹੁੰਚਣ ਦੇ ਵਿੱਚ ਉਹਦੇ ਕੋਈ ਰੁਕਾਵਟ। ਅੱਛਾ, ਇੱਕ ਹੋਰ ਇਹਦੇ ਨਾਲ ਜਦੋਂ ਅਸੀਂ ਆਰਕੀਟੈਕਚਰ ਦੀ ਗੱਲ ਕਰਦੇ ਹਾਂ ਤਾਂ ਉਹਦੇ ਨਾਲ ਨਾਲ ਜੁੜਿਆ ਹੋਇਆ ਸ਼ਬਦ ਹੈ ਜੀ ਇੰਟੀਰੀਅਰ ਡਿਜ਼ਾਈਨਿੰਗ, ਕਿ ਉਹ ਇਸ ਨਾਲ ਕਿਸ ਤਰ੍ਹਾਂ ਜੁੜਦਾ ਵੈ ਔਰ ਕੀ ਅਲੱਗ ਤੋਂ, ਜੇ ਉਹਦਾ ਕਿਸੇ ਦਾ ਇੰਟਰਸਟ ਹੈਗਾ, ਕਿਸੇ ਦੀ ਉਹਦੇ ਵਿੱਚ ਦਿਲਚਸਪੀ ਤਾਂ ਉਹ ਅਲੱਗ ਤੋਂ ਨਾਲ ਕੋਰਸ ਕਰਨਾ ਪੈਂਦਾ। ਇੱਕ ਬੜੀ ਵਧੀਆ ਚੀਜ਼ ਹੈ ਇਹਦੇ ਵਿੱਚ ਕੀ ਹੈ ਕਿ ਜਿੱਦਾਂ ਅਸੀਂ ਕੋਈ ਵੀ ਫੀਲਡ ਕਰਦੇ ਹਾਂ, ਡਾਕਟਰੀ ਕਰਦੇ ਹਾਂ, ਉਹਦੇ ਵਿੱਚ ਸਪੈਸ਼ਲਾਈਜੇਸ਼ਨਸ ਹੁੰਦੀਆਂ ਨੇ ਅੱਗੇ, ਜਿੱਦਾਂ ਪੀਡੀਆਟ੍ਰਿਕਸ ਹੋ ਗਈ, ਬੱਚਿਆਂ ਦੇ ਮਾਹਿਰ ਹੋ ਗਏ ਜਾਂ ਆਪਣੇ ਗਲੇ ਦੇ ਮਾਹਿਰ ਹੋ ਗਏ, ਫੇਫੜੇ ਦੇ ਮਾਹਿਰ ਹੋ ਗਏ, ਇੱਦਾਂ। ਸੋ ਇੱਦਾਂ ਹੀ ਹਰ ਫੀਲਡ ਦੇ ਵਿੱਚ, ਇੰਜੀਨੀਅਰਿੰਗ ਦੇ ਵਿੱਚ, ਆਰਕੀਟੈਕਟ ਦੇ ਵਿੱਚ ਵੀ ਅੱਗੇ ਵੱਖਰੇ ਵੱਖਰੇ ਸੈਗਮੈਂਟਸ ਨੇ। ਜਿੱਦਾਂ ਅਸੀਂ ਸੁਣਦੇ ਹਾਂ ਜੀ ਲੋਕ ਰੈਜ਼ੀਡੈਂਸ਼ੀਅਲ ਨਕਸ਼ੇ ਬਣਾਉਂਦਾ ਜੀ, ਇੱਕ ਬੰਦਾ ਜੀ ਉਹ ਜੀ ਕਮਰਸ਼ੀਅਲ ਨਕਸ਼ੇ ਬਣਾਉਂਦਾ। ਕਮਰਸ਼ੀਅਲ ਮਤਲਬ ਕਿ ਜੋ ਦੁਕਾਨਾਂ ਦੇ, ਮਾਲਸ ਦੇ ਜਾਂ ਵੱਡੀਆਂ ਵੱਡੀਆਂ ਸ਼ੋਪਸ ਦੇ, ਉਹ ਇੰਟਾਇਰਲੀ ਡਿਫਰੈਂਟ ਹੈ। ਰੈਜ਼ੀਡੈਂਸ਼ੀਅਲ ਐਕਸਪਰਟੀਜ਼ ਹੈ ਨਾ ਬੰਦੇ ਦੀ, ਉਹ ਕੋਈ ਇੱਕ ਫੀਲਡ 'ਚ ਚਲੇ ਜਾਂਦਾ, ਕੋਈ ਦੂਜੀ 'ਚ ਚਲੇ ਜਾਂਦਾ। ਸੋ ਇੱਦਾਂ ਹੀ ਇੱਥੇ ਇੱਕ ਇੰਟੀਰੀਅਰ ਡਿਜ਼ਾਇਨਿੰਗ ਹੈ, ਇੱਕ ਫਿਰ ਸਟਰਕਚਰਲ ਡਿਜ਼ਾਇਨਿੰਗ ਹੈਗੀ ਆ ਕਿ ਜਿਹੜਾ ਤੁਸੀਂ ਦੇਖਦੇ ਹੋ ਸਰੀਆ ਪਾਉਂਦੇ ਨੇ ਕਿ ਕਿੰਨਾ ਲੋਡ ਲਵੇ ਘਰ, ਕਿੰਨਾ ਕੀ ਕਵੇ, ਉਹਦੇ ਇੱਕ ਇਹ ਪਾਰਟ ਹੈ ਉਹਦਾ, ਬਟ ਇੱਕ ਅਲੱਗ ਹੀ ਉਹ ਪੂਰੀ ਫੁੱਲ ਲਾਈਨ ਹੈ ਜਿਹੜੀ ਸਪੈਸ਼ਲਾਈਜੇਸ਼ਨ ਹੈਗੀ ਹੈ ਜੀ। ਸੋ ਇਹ ਮੈਂ ਤੁਹਾਨੂੰ ਇੱਥੇ ਥੋੜ੍ਹਾ ਜਿਹਾ ਇੱਕ ਇਹਦਾ ਬੈਕਗਰਾਊਂਡ ਦੇ ਵਿੱਚ ਜਾਣਾ ਚਾਹਾਂਗਾ ਕਿ ਜਿੰਨੀ ਗਲੋਬਲੀ ਐਕਸਪੈਂਸ਼ਨ ਹੋ ਰਹੀ ਆ ਉਹਨਾਂ ਲੋਕਾਂ ਦੇ ਕੋਲ ਪੈਸਾ ਵੱਧ ਆ ਰਿਹਾ। ਜਿੰਨਾ ਪੈਸਾ ਵੱਧ ਆ ਰਿਹਾ ਲੋਕ ਆਪਣਾ ਜੀਵਨ ਪੱਧਰ ਸੁਧਾਰ ਰਹੇ ਨੇ, ਜਿੰਨਾ ਜੀਵਨ ਪੱਧਰ ਸੁਧਾਰ ਰਹੇ ਨੇ ਉਹ ਪਿੰਡਾਂ 'ਚੋਂ ਉੱਠ ਕੇ ਲੋਕ ਸ਼ਹਿਰਾਂ ਦੇ ਵਿੱਚ ਆ ਰਹੇ ਨੇ, ਜਾਂ ਪਿੰਡਾਂ ਦੇ ਵਿੱਚ ਰਹਿੰਦੇ ਹੋਏ ਵੀ ਆਪਣੇ ਘਰ ਵਧੀਆ ਬਣਾ ਰਹੇ ਨੇ, ਸ਼ਹਿਰਾਂ 'ਚ ਆ ਰਹੇ ਤੇ ਐਕਸਪੈਂਸ਼ਨ ਹੋਣੀ ਆ, ਘਰ ਬਣਨੇ ਨੇ, ਦੁਕਾਨਾਂ ਬਣਨੀਆਂ ਨੇ, ਤੇ ਇਸ ਕਰਕੇ ਮੈਂ ਇੱਥੇ ਉਹਦੇ ਵਾਸਤੇ ਕੀ ਹੈ ਆਰਕੀਟੈਕਟਸ ਦੀ ਜ਼ਰੂਰਤ ਹੈ। ਲੋਕ ਕੰਸਲਟ ਕਰਦੇ, ਹੁਣ ਤੁਸੀਂ ਵੀ ਅਗਰ ਆਪਣਾ ਘਰ ਬਣਾਉਂਦੇ ਹੋ ਤੁਸੀਂ ਸੋਚਦੇ ਹੋ ਪਹਿਲਾਂ ਆਪਾਂ ਕੋਈ ਵੀ ਚੀਜ਼ ਕਰਾਂਗੇ ਅਸੀਂ ਕਾਗਜ਼ 'ਤੇ ਉਕੇਰਾਂਗੇ, ਉਹਨੂੰ ਅਸੀਂ ਦੇਖਾਂਗੇ ਕਿ ਹਾਂਜੀ ਜੀ ਇੱਥੇ ਅਸੀਂ ਆਹ ਰੱਖੀਏ, ਇੱਥੇ ਆਹ ਰੱਖੀਏ, ਜੇ ਕੀ ਹੈ ਉਹ ਸਾਰਾ ਕੰਮ ਜਿਹੜਾ ਕਹਿੰਦਾ ਜਿਸ ਕਾ ਕਾਮ ਉਸੀ ਕੋ ਸਾਜੇ। ਸੋ ਇੱਥੇ ਉਹ ਚੀਜ਼ ਸਿੱਧ ਹੁੰਦੀ ਹੈ, ਅਸੀਂ ਨਹੀਂ ਉਹ ਕਰ ਸਕਦੇ, ਉਹ ਆਰਕੀਟੈਕਟ ਦਾ ਹੀ ਕੰਮ ਹੈ, ਉਹਨੇ ਹੀ ਕਰਨਾ, ਉਹਨੇ ਸੁਚਾਰੂ ਰੂਪ 'ਚ ਸੁਚੱਜੇ ਢੰਗ ਦੇ ਨਾਲ ਜਿਹੜੀਆਂ ਚੀਜ਼ਾਂ ਅਸੀਂ ਲੀਕਾਂ ਚਾਹੇ ਅਸੀਂ ਵਾਹ ਸਕਦੇ ਹਾਂ ਪਰ ਉਹਨਾਂ ਨੂੰ ਸੁਚਾਰੂ ਰੂਪ ਦੇ ਵਿੱਚ ਕਿਹੜੀ ਚੀਜ਼ ਕਿੱਥੇ ਰੱਖਣੀ ਹੈ ਉਹ ਇੱਕ ਆਰਕੀਟੈਕਟ ਹੀ ਸਮਝ। ਫਿਰ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਸਵਾਲ ਕੀਤਾ ਇੰਟੀਰੀਅਰ ਡਿਜ਼ਾਈਨਿੰਗ ਦਾ, ਉਹ ਇੱਕ ਆਰਕੀਟੈਕਟ ਵੀ ਕਰ ਸਕਦਾ ਕਿਉਂਕਿ ਉਹਨੇ ਸਾਰੀਆਂ ਚੀਜ਼ਾਂ ਇਕੱਠੀਆਂ ਪੜੀਆਂ ਹੁੰਦੀਆਂ ਨੇ। ਪਰ ਇਹ ਇੰਟੀਰੀਅਰ ਡਿਜ਼ਾਈਨਿੰਗ ਇੱਕ ਛੋਟਾ ਛੋਟਾ ਕੋਰਸ ਨੇ, ਇਹ ਅਲੱਗ ਅਲੱਗ ਕਾਲਜਸ ਜਿਹੜੇ ਆ ਉਹ ਕਰਾਉਂਦੇ ਨੇ ਕੋਰਸ, ਪਰ ਇਹਦੀ ਮੈਂ ਵਰਤੋਂ ਇਹ ਹੈ ਕਿ ਇੱਦਾਂ ਇਹਨੂੰ ਚੰਗਾ ਸਮਝਦਾ ਪ੍ਰੈਕਟੀਕਲੀ ਕਿ ਜੇ ਹਸਬੈਂਡ ਆਰਕੀਟੈਕਟ ਹੈ ਅਤੇ ਉਹਦੀ ਵਾਈਫ ਜੇ ਉਹਦਾ ਹੱਥ ਵਟਾਉਣਾ ਚਾਹੁੰਦੀ ਹੈ ਤਾਂ ਉਹ ਇੰਟੀਰੀਅਰ ਡਿਜ਼ਾਈਨਿੰਗ ਦਾ ਕੋਰਸ ਕਰ ਲਵੇ ਅਤੇ ਉਹ ਦੋਨੋਂ ਕਲੱਬ ਕਰਕੇ ਇੱਕ ਅੱਛਾ ਸੈਂਡਵਿਚ ਬਣ ਜਾਂਦਾ, ਉਹ ਕੇਕ ਵਿਦ ਗੁੱਡ ਕਰੀਮ ਬਣ ਕੇ ਨਾ ਉਹ ਚੀਜ਼ ਹੋ ਜਾਂਦੀ ਹੈ ਚੀਜ਼, ਅਤੇ ਉਹ ਦੋਨੋਂ ਪਰਿਵਾਰ ਦੇ ਜੀ ਇਨਵੋਲਵ ਵੀ ਹੋ ਜਾਂਦੇ ਨੇ ਅਤੇ ਪੈਸਾ ਵੀ ਇੱਕ ਤਰੀਕੇ ਨਾਲ ਵੱਧ ਆ ਜਾਂਦਾ ਅਤੇ ਸੁਚਾਰੂ ਰੂਪ ਦੇ ਨਾਲ ਜ਼ਿੰਦਗੀ ਵੀ ਚੱਲਦੀ। ਬਿਲਕੁਲ ਜੀ, ਮਤਲਬ ਉਹ ਦੋਵੇਂ ਪਾਸਿਓਂ ਕਮਾਉਣ ਵਾਲੇ ਜਿਹੜੇ ਹੈਗੇ ਉਹ ਹੋ ਜਾਂਦੇ ਆ। ਕਹਿੰਦੇ ਨੇ ਕਿ ਹੁੰਦੀ ਨਹੀਂ ਭਗਤੀ ਧਿਆਨ ਤੋਂ ਬਿਨਾ, ਕੰਪਿਊਟਰ ਤੋਂ ਬਗੈਰ ਜੇ ਅਸੀਂ ਗੱਲ ਕਰੀਏ, ਸੱਖਣਾ ਗਿਆਨ ਕੰਪਿਊਟਰ ਦੇ ਗਿਆਨ ਤੋਂ ਬਿਨਾ, ਹੈ ਨਾ ਜੀ। ਸੋ ਜਿੱਦਾਂ ਧਿਆਨ ਦੇ ਨਾਲ ਭਗਤੀ ਜੁੜੀ ਹੋਈ ਹੈ, ਉਸੇ ਤਰ੍ਹਾਂ ਦੇ ਨਾਲ ਕੰਪਿਊਟਰ ਦੇ ਨਾਲ ਅੱਜ ਦੀ ਜਿਹੜੀ ਸਿੱਖਿਆ ਉਹ ਜੁੜੀ ਹੋਈ ਹੈ। ਜਦੋਂ ਅਸੀਂ ਰੋਜ਼ਗਾਰ ਉੱਤੇ ਝਾਤ ਮਾਰਦੇ, ਕੰਪਿਊਟਰ ਸਾਡੀਆਂ ਅੱਖਾਂ ਦੇ ਸਾਹਮਣੇ ਘੁੰਮਣਾ ਸ਼ੁਰੂ ਹੋ ਜਾਂਦਾ। ਸੋ ਜ਼ਰੂਰੀ ਹੈ ਕਿ ਕੰਪਿਊਟਰ ਦੇ ਨਾਲ ਜੋੜ ਕੇ ਜਦੋਂ ਆਪਾਂ ਆਰਕੀਟੈਕਚਰ ਜਿਹੜਾ ਇਹ ਖੇਤਰ ਹੈ ਉਹਨੂੰ ਦੇਖੀਏ। ਸੋ ਜਦੋਂ ਅਸੀਂ ਕਿਸੇ ਕੋਲ ਜਾਂਦੇ ਹਾਂ ਤਾਂ ਉਹ ਸਾਨੂੰ ਨਾ ਸਿਰਫ ਇਮਾਰਤ ਨਹੀਂ ਜਿਹੜਾ ਦਿਖਾਉਂਦਾ, ਉਹ ਇਮਾਰਤ ਜਿਹੜਾ ਹੈਗਾ ਉਹਦਾ ਵਿਚਲਾ ਅਗਲਾ ਪਿਛਲਾ ਹਿੱਸਾ ਸਾਰਾ ਕੁਛ ਦਿਖਾ ਦਿੰਦਾ। ਹਾਂਜੀ, ਇਹ ਸਾਰਾ ਕੁਛ ਹੈ ਕਿ ਜੀ ਕੰਪਿਊਟਰ ਦੇ ਨਾਲ ਇਹਨੂੰ ਜੋੜ ਕੇ ਥੋੜ੍ਹਾ ਜਿਹਾ ਜੇ ਸਮਝਾ ਦਿਓ, ਕਿਉਂ ਸਾਡੀ ਸੋਚ ਤਾਂ ਉੱਥੇ ਤੱਕ ਹੀ ਰਹਿਣੀ ਸੀ। ਬਿਲਕੁਲ ਠੀਕ ਹੈ ਜੀ, ਇਹ ਇੱਕ ਅੱਛੀ ਚੀਜ਼ ਹੈ ਕਿਉਂਕਿ ਸਾਰੇ ਲੋਕਾਂ ਨੂੰ ਸਮਝਣ ਦੇ ਲਈ ਆਸਾਨੀ ਹੁੰਦੀ ਹੈ ਜੀ। ਪਹਿਲੀ ਗੱਲ ਤਾਂ ਇਹ ਇੱਥੇ ਆਪਾਂ ਨੂੰ ਮੁੱਖ 'ਚ ਖਿਆਲ ਰੱਖਣੀ ਪਏਗੀ ਕਿ ਪਰਿਵਰਤਨ ਸੰਸਾਰ ਦਾ ਨਿਯਮ ਹੈ ਜੀ। ਜਿਹੜਾ ਇਨਸਾਨ ਸਮੇਂ ਦੇ ਨਾਲ ਚੇਂਜ ਹੁੰਦਾ ਜਾਂਦਾ ਉਹ ਅਗਾਂਹ ਵੱਧਦਾ ਜਾਂਦਾ, ਜਿਹੜਾ ਇਨਸਾਨ ਆਕੜ ਕੇ ਖੜਾ ਰਹਿੰਦਾ ਜੀ ਸਮੇਂ ਦੇ ਆਉਣ ਵਾਲੇ ਹਨੇਰੀਆਂ ਦੇ ਥਪੇੜੇ, ਮੀਂਹ ਹਨੇਰੀ ਨੇ ਉਹਨੂੰ ਡੇਗ ਹੀ ਦੇਣਾ ਜੀ, ਸਮੇਂ ਦੇ ਹਾਣੀ ਬਣਨਾ ਚਾਹੀਦਾ, ਬਣਨਾ ਚਾਹੀਦਾ, ਔਰ ਤਾਂ ਹੀ ਤਰੱਕੀ ਹੁੰਦੀ ਹੈ ਜੀ, ਹੌਲੀ ਹੌਲੀ ਬੰਦਾ ਚੇਂਜ ਹੁੰਦਾ ਜਾਵੇ। ਔਰ ਇਹੀ ਚੀਜ਼ ਹੈ ਹੁਣ ਸਾਡੇ ਜਿਹੜੀ ਚੀਜ਼ ਹੈ
ਹੁਣ ਇਹਦੀ ਇੱਕ ਮੈਂ ਛੋਟੀ ਜਿਹੀ ਐਗਜ਼ਾਮਪਲ ਦੇਣਾ, ਹਿੰਦੁਸਤਾਨ ਅਸੀਂ ਹਾਕੀ ਦੇ ਵਿੱਚ ਬਹੁਤ ਵਧੀਆ ਖੇਡਦੇ ਸੀ, ਨੰਬਰ ਇੱਕ 'ਤੇ ਸੀਗੇ, ਠੀਕ ਹੈ, ਧਿਆਨ ਚੰਦ ਹੋਣੀ ਦੇ ਟਾਈਮ 'ਤੇ ਸਾਰਾ। ਹੌਲੀ ਹੌਲੀ ਕੀ ਹੋਇਆ ਕਿ ਉਸ ਟਾਈਮ ਦੂਸਰੀਆਂ ਕੰਟਰੀਜ਼ ਨੇ ਸਾਡੀ ਹਾਕੀ ਦੀ ਲੈ ਲਈ, ਕਿਉਂਕਿ ਉਹ ਆਪਣੇ ਦੂਜੇ ਦੇ ਖੇਡਦੇ ਐਸਟ੍ਰੋਟਰਫ 'ਤੇ ਖੇਡਦੇ ਰਹੇ, ਅਸੀਂ ਘਾਹ 'ਤੇ ਖੇਡਦੇ ਰਹੇ। ਹੌਲੀ ਹੁਣ ਆਪਾਂ ਦੁਬਾਰਾ ਉੱਤੇ ਆਏ ਹਾਂ ਅਤੇ ਸਾਡੀ ਪੱਧਰ ਠੀਕ ਹੋਣਾ, ਅਸੀਂ ਸਮੇਂ ਦੇ ਨਾਲ ਚੇਂਜ ਨਹੀਂ ਹੋਏ ਅਤੇ ਅਸੀਂ ਪਿਛੜਦੇ ਗਏ। ਸੋ ਇੱਦਾਂ ਹੀ ਕੰਪਿਊਟਰ ਇੱਕ ਐਸੀ ਚੀਜ਼ ਹੈ ਕਿ ਅਸੀਂ ਉਸ ਨੂੰ ਨਾਲ ਆਪਣੀ ਜਿਹੜੀ ਅਸੀਂ ਕਰ ਰਹੇ ਹਾਂ ਜਿਹੜੀ ਟੈਕਨੋਲੋਜੀ ਨੂੰ, ਅਗਰ ਅਸੀਂ ਆਪਣੀ ਵਿੱਦਿਆ ਦੇ ਨਾਲ ਜੋੜ ਲਿਆ ਅਤੇ ਇੱਕ ਬੜਾ ਵਧੀਆ ਮਾਧਿਅਮ ਬਣ ਗਿਆ ਉਹ, ਇੱਕ ਤਾਂ ਟੈਕਨੋਲੋਜੀ ਨੂੰ ਸੇਵ ਕਰਨ ਦਾ, ਦੂਜਾ ਸਮਝਣ ਦਾ, ਦੂਜਾ ਉਹ ਕੇਵਲ ਇੱਕ ਭਾਸ਼ਾ ਤੱਕ ਨਹੀਂ ਸੀਮਤ ਰਹਿ ਗਈ। ਕੰਪਿਊਟਰ ਦੇ ਵਿੱਚ ਅਸੀਂ ਤੁਸੀਂ ਦੇਖਿਆ ਹੋਣਾ ਕਿ ਭਾਸ਼ਾਵਾਂ ਵੀ ਚੇਂਜ ਕਰ ਲਈਦੀਆਂ, ਲੈਂਗੁਏਜ ਚੇਂਜ ਹੋ ਜਾਂਦੀ ਹੈ। ਸੋ ਕਿਸੇ ਨੂੰ ਜੇ ਅੰਗਰੇਜ਼ੀ ਨਹੀਂ ਸਮਝ ਆਉਂਦੀ ਉਹ ਗੁਜਰਾਤੀ, ਮਦਰਾਸੀ, ਬੰਗਾਲੀ, ਪੰਜਾਬੀ, ਹਿੰਦੀ ਦੇ ਵਿੱਚ ਵੀ ਕਨਵਰਟ ਕਰਕੇ ਉਸ ਚੀਜ਼ ਨੂੰ ਸਮਝ ਸਕਦਾ। ਦੂਸਰੀ ਚੀਜ਼ ਹੈ ਕਿ ਜਿੱਥੇ ਸਾਨੂੰ ਇੰਨੀਆਂ ਫਾਈਲਾਂ ਸਾਡੀਆਂ ਪਈਆਂ ਨੇ ਉੱਥੇ ਸਾਡੀ ਉਹ ਇੱਕ ਛੋਟੀ ਜਿਹੀ ਪੈਨ ਡਰਾਈਵ ਦੇ ਵਿੱਚ ਚੀਜ਼ ਆ ਜਾਣੀ ਹੈ ਔਰ ਉਹ ਚੀਜ਼ ਸਾਡਾ ਕੰਮ ਉੱਥੇ ਜਲਦੀ ਹੋ ਜਾਣਾ। ਤੀਸਰੀ ਚੀਜ਼ ਜਿੱਦਾਂ ਤੁਸੀਂ ਕਿਹਾ ਕਿ ਅਸੀਂ ਕਿਸੇ ਬਹੁਤ ਵੱਡਾ ਪ੍ਰੋਜੈਕਟ ਆ ਉਹਨੂੰ ਅਸੀਂ ਉਸ ਜਗ੍ਹਾ 'ਤੇ ਜਾ ਕੇ ਦੇਖਣ ਦੀ ਬਜਾਏ ਕੰਪਿਊਟਰ ਦੀ ਹੈਲਪ ਦੇ ਨਾਲ ਅਸੀਂ ਉਹਨੂੰ ਸਕਰੀਨ ਦੇ ਉੱਤੇ, ਟੀਵੀ ਦੇ ਉੱਤੇ ਦੇਖ ਸਕਦੇ ਹਾਂ ਔਰ ਇਹ ਮਹਿਸੂਸ ਕਰ ਸਕਦੇ ਹਾਂ ਕਿ ਅਸੀਂ ਵੀ ਉਸ ਘਰ ਦੇ ਵਿੱਚ ਅੰਦਰ ਆ। ਉੱਥੇ ਅਸੀਂ ਇੱਕ ਕਲਿੱਕ ਦੇ ਨਾਲ ਬਟਨ ਦਬਾ ਕੇ ਅਸੀਂ ਉਹਦੇ ਰੰਗ ਬਦਲ ਸਕਦੇ ਹਾਂ, ਸਾਰਾ ਦੇਖ ਸਕਦੇ ਕਿ ਜਿਹੜੀ ਚੀਜ਼ ਹਾਲੇ ਅਸੀਂ ਕੀਤੀ ਨਹੀਂ, ਜਿੱਥੇ ਲੱਖਾਂ ਰੁਪਏ ਸਾਡੇ ਮਤਲਬ ਲੱਗੇ ਨਹੀਂ ਅਤੇ ਉਹਨੂੰ ਅਸੀਂ ਕੁਛ 100 ਰੁਪਏ ਦੇ ਵਿੱਚ ਉਹ ਚੀਜ਼ ਅਸੀਂ ਦੇਖ ਸਕਦੇ ਹਾਂ। ਸੋ ਕੰਪਿਊਟਰ ਦੇ ਨਾਲ ਇਹ ਹੈ ਕਿ ਉਹਦੇ ਵਿੱਚ ਸਾਡਾ ਪੈਨ ਦਬਾ ਅਤੇ ਕਿਸੇ ਚੀਜ਼ ਦਾ ਖਰਚਾ ਨਹੀਂ ਆਉਣਾ, ਉਹਨੂੰ ਉਹਦੇ ਨਾਲ ਜੋੜ ਕੇ ਆਟੋ ਕੈਡ ਜਿੱਦਾਂ ਸਾਡੇ ਇਹਦੇ ਵਿੱਚ ਇੱਕ ਸੋਫਟਵੇਅਰ ਹੈ, ਦੈਨ ਹੋਰ 2-3 ਸੋਫਟਵੇਅਰ ਇੱਦਾਂ ਦੇ ਹੈਗੇ ਨੇ ਜਿਹੜੇ ਸਾਡੇ ਆਰਕੀਟੈਕਟ ਲਾਈਨ ਦੇ ਵਿੱਚ ਜਿਹੜੇ ਆ ਉਹ ਯੂਜ਼ ਹੁੰਦੇ ਨੇ। ਇਹ ਸਾਰੇ ਸੋਫਟਵੇਅਰ ਜਿਹੜੇ ਆ ਸਾਨੂੰ ਹੈਲਪ ਕਰਦੇ ਨੇ, ਇੱਕ ਟਾਈਮ ਸੇਵ ਕਰਦੇ ਨੇ ਕਿ ਅਸੀਂ ਕਿਸੇ ਕੰਮ ਨੂੰ ਵਧੇਰੇ ਸੁਚਾਰੂ ਰੂਪ ਦੇ ਨਾਲ ਕਰਨ ਦੇ ਲਈ ਜਿੱਥੇ ਸਾਨੂੰ ਬਹੁਤ ਸਾਰੇ ਬੰਦਿਆਂ ਦੀ ਲੋੜ ਆ ਉੱਥੇ ਕੇਵਲ 1 ਜਾਂ 2 ਬੰਦੇ ਉਸ ਕੰਮ ਨੂੰ ਨਿਪਟਾ ਸਕਦੇ ਨੇ ਰੋਜ਼ਗਾਰ ਦੇ ਨਾਲ ਜੋੜ ਕੇ, ਔਰ ਉਹ ਕਰਕੇ ਫਿਰ ਉਹਨੂੰ ਅਸੀਂ ਇੱਕ ਅੱਛਾ ਰੂਪ ਦੇ ਕੇ ਕਾਗਜ਼ ਦੇ ਉੱਤੇ ਫਿਰ ਅਸੀਂ ਅਗਾਂਹ ਪ੍ਰੋਪਰ ਤੁਰ ਸਕਦੇ ਹਾਂ। ਜੀ, ਪੜ੍ਹਾਈ ਕਹਿੰਦੇ ਉਦੋਂ ਹੀ ਸਫਲ ਹੁੰਦੀ ਹੈ ਜਦੋਂ ਰੁਜ਼ਗਾਰ ਤੱਕ ਪਹੁੰਚੇ। ਆਪਾਂ ਡਿਗਰੀ ਦੀ, ਡਿਪਲੋਮਾ ਦੀ ਗੱਲ ਕੀਤੀ, ਜੇ ਆਪਾਂ ਹੁਣ ਪਲੇਸਮੈਂਟ ਵੱਲ ਆਈਏ, ਕਿਉਂਕਿ ਅੱਜ ਕੱਲ੍ਹ ਇੰਜੀਨੀਅਰਿੰਗ ਬਹੁਤ ਬੱਚੇ ਕਰ ਰਹੇ ਹੈ, ਸਮੱਸਿਆ ਆ ਰਹੀ ਹੈ ਕਿ ਪਲੇਸਮੈਂਟ ਕਿੱਥੇ ਹੈ, ਕਿੰਨੀ ਕੁ ਪਲੇਸਮੈਂਟ ਆਰਕੀਟੈਕਟ ਇੰਜੀਨੀਅਰਿੰਗ ਕਰਨ ਤੋਂ ਬਾਅਦ ਹੋ ਜਾਂਦੀ। ਹੁਣ ਤੁਸੀਂ ਆਪ ਦੇਖੋ ਜੀ, ਮੈਂ ਇੱਥੇ ਇਹ ਵੀ ਕਹਾਂਗਾ, ਤੁਸੀਂ ਦੱਸੋ ਥੋੜ੍ਹਾ ਕਿ ਤੁਹਾਨੂੰ ਕੀ ਲੱਗਦਾ ਕਿ ਕਿੱਥੇ ਕਿੱਥੇ ਆਰਕੀਟੈਕਟ ਦੀ ਲੋੜ ਪੈਂਦੀ ਹੈ। ਮੈਂ ਤਾਂ ਦੱਸਾਂਗੇ ਤੁਹਾਨੂੰ। ਦੇਖੋ, ਸਭ ਤੋਂ ਪਹਿਲਾਂ ਘਰ ਬਣਾਉਣ ਦੇ ਲਈ, ਕਿਉਂਕਿ 2 ਸੈਗਮੈਂਟ ਆਮ ਬੰਦੇ ਦੇ ਮਨ ਦੇ ਵਿੱਚ ਸਭ ਤੋਂ ਪਹਿਲਾਂ ਆਉਂਦੇ, ਇੱਕ ਪ੍ਰਾਈਵੇਟ, ਇੱਕ ਗਵਰਨਮੈਂਟ। ਸੋ ਇੱਥੇ ਜੋਬਸ ਆ, ਹਰ ਬੰਦੇ ਦੀ ਕੋਸ਼ਿਸ਼ ਹੁੰਦੀ ਮੈਂ ਗਵਰਨਮੈਂਟ ਜੋਬ ਦੇ ਵਿੱਚ ਜਾਵਾਂ, ਬਟ ਗਵਰਨਮੈਂਟ ਇੰਨੀਆਂ ਜੋਬਸ ਨਹੀਂ ਹੁੰਦੀਆਂ ਕਿ ਵੀ ਹਰ ਬੰਦਾ ਹੀ ਉੱਥੇ ਆ ਜਾਵੇ। ਸੋ ਪ੍ਰਾਈਵੇਟ ਸੈਕਟਰ 'ਚ ਵੀ ਦੇਖਣਾ ਪੈਂਦਾ। ਸੋ ਇਹ ਹੈ ਕਿ ਤੁਸੀਂ ਗਵਰਨਮੈਂਟ ਜੋਬ 'ਚ ਅਗਰ ਜਾਂਦੇ ਹੋ ਤਾਂ ਗਵਰਨਮੈਂਟ ਦੇ ਜੋਬ ਦੇ ਵਿੱਚ ਟਾਈਮ ਟੂ ਟਾਈਮ ਸਾਡੇ ਕੋਲ ਜੋਬਸ ਜਿਹੜੀਆਂ ਅਖਬਾਰਾਂ ਦੇ ਵਿੱਚ ਗਵਰਨਮੈਂਟ ਕੱਢਦੀ ਰਹਿੰਦੀ ਹੈ, ਜਿੱਦਾਂ ਕਿ PWD ਦੇ ਵਿੱਚ ਹੋ ਗਈਆਂ, ਦੈਨ ਤੁਹਾਡੇ ਕਾਰਪੋਰੇਸ਼ਨਸ ਹੋ ਗਈਆਂ, ਜਿਹੜਾ ਨਗਰ ਨਿਗਮ ਜਿਹੜੇ ਹੈਗੇ ਜੀ ਉਹਦੇ ਵਿੱਚ, ਜਿੱਦਾਂ ਨਗਰ ਨਿਗਮ ਦੇ ਵਿੱਚ ਸਾਨੂੰ ਡਰਾਫਟਸਮੈਨ ਦੀ ਲੋੜ ਹੁੰਦੀ ਹੈ, ਕਾਰਪੋਰੇਸ਼ਨ ਜਿਹੜੇ ਹੈਗੇ ਨੇ ਉਹਦੇ ਵਿੱਚ ਸਾਡੇ ਟਾਊਨ ਪਲੈਨਰਸ ਹੈਗੇ ਨੇ, ਮਾਸਟਰ ਟਾਊਨ ਪਲੈਨਰਸ ਹੈਗੇ ਨੇ, ਉਹ ਮਤਲਬ ਕਿ ਜਿਹੜੇ ਸਾਰੇ ਸ਼ਹਿਰ ਦਾ ਨਕਸ਼ਾ ਜਿਹੜੇ ਬਣਾਉਂਦੇ ਨੇ, ਉਹਨਾਂ ਦੇ ਕੋਲ ਸਾਰੇ ਸ਼ਹਿਰ ਦਾ ਚੀਜ਼ ਹੈਗੀ ਕਿ ਅਸੀਂ ਇਹ ਬੰਦੇ ਦੀ ਆਹ ਕੋਠੀ ਹੈ, ਇਹਦੇ ਇੰਨੇ ਕਮਰੇ, ਸਾਰਾ ਰਿਕਾਰਡ ਸਰਕਾਰ ਦੇ ਕੋਲ ਰਹਿੰਦਾ। ਸੋ ਉਹ ਚੀਜ਼ ਜਿਹੜੀ ਆ ਉਹਦੇ ਲਈ ਆਰਕੀਟੈਕਟਸ ਦੀ ਲੋੜ ਆ, ਇੰਜੀਨੀਅਰਸ ਦੀ ਲੋੜ ਆ। ਸੋ ਉਹ ਜਿਹੜਾ ਬੰਦਾ ਆਰਕੀਟੈਕਟ ਕਰਦਾ, ਕੋਰਸ ਕਰਦਾ, ਉਹਨੂੰ ਇਹ ਅਖਬਾਰਾਂ ਦੇ ਨਾਲ ਜੁੜੇ ਰਹਿਣਾ ਪਏਗਾ, ਸਮਾਜ ਦੇ ਨਾਲ ਜੁੜੇ ਰਹਿਣਾ ਪਏਗਾ, ਦੇਖਣਾ ਪਏਗਾ ਕਿ ਕਿੱਥੇ ਕਿਹੜੀ ਚੀਜ਼ ਦੀ ਲੋੜ ਆ, ਮੈਂ ਉੱਥੇ ਇਸ ਚੀਜ਼ ਦੇ ਵਿੱਚ ਇਨਵੋਲਵ ਹੋਵਾਂ ਅਤੇ ਮੈਂ ਆਪਣੇ ਜੇ ਅਖਬਾਰ ਦੇ ਵਿੱਚ ਨੌਕਰੀ ਨਿਕਲ ਰਹੀ ਹੈ ਤਾਂ ਮੈਂ ਅਪਲਾਈ ਕਰਾਂ ਅਤੇ ਮੈਂ ਉੱਥੇ ਡਾਇਰੈਕਟ ਮੇਰੀ ਭਰਤੀ ਉੱਥੇ ਹੁੰਦੀ ਹੈ ਜਿਹੜੀ ਚੀਜ਼। ਸੋ ਦੈਨ ਪਲੈਨਿੰਗ ਬੋਰਡਸ ਹੁੰਦੇ ਨੇ ਹਰ ਗਵਰਨਮੈਂਟ ਦੇ ਵਿੱਚ, ਹਰ ਇੰਸਟੀਟਿਊਟ ਦੇ ਵਿੱਚ। ਤੁਸੀਂ ਦੇਖੋ ਵੱਡੇ ਵੱਡੇ ਹੋਸਪਿਟਲਸ ਨੇ, ਉਹਨਾਂ ਨੂੰ ਵੀ ਆਪਣੇ ਆਰਕੀਟੈਕਟ ਦੀ ਲੋੜ ਆ, ਅਗਰ ਪ੍ਰਾਈਵੇਟ ਸੈਕਟਰ 'ਚ ਆ ਜਾਈਏ। ਜਿੰਨੇ ਵੱਡੇ ਵੱਡੇ ਮਾਲ ਹੈਗੇ ਨੇ ਉਹਨਾਂ ਦੇ ਵਿੱਚ ਵੀ ਉਹਨਾਂ ਨੂੰ ਆਪਣੇ ਆਰਕੀਟੈਕਟਸ ਦੀ ਲੋੜ ਆ, ਕਿਉਂਕਿ ਜਿੰਨੀ ਵਾਰੀ ਉਹ ਬਾਹਰੋਂ ਆਰਕੀਟੈਕਟ ਹਾਇਰ ਕਰਨਗੇ ਉਹਨਾਂ ਨੂੰ ਪੈਸਾ ਜ਼ਿਆਦਾ ਦੇਣਾ ਪਏਗਾ, ਕਿਉਂਕਿ ਜਿੰਨੀ ਵੱਡੀ ਬਿਲਡਿੰਗ ਆ, ਅਸੀਂ ਸਾਡਾ ਇੱਕ ਛੋਟਾ ਜਿਹਾ ਆਪਣਾ ਘਰ ਹੁੰਦਾ, ਕਦੀ ਸਾਡਾ ਉੱਪਰੋਂ ਇੱਧਰੋਂ ਲੀਕ ਕਰ ਰਿਹਾ ਜੀ, ਕੋਠੇ ਤੋਂ ਦਰਾਰ ਪੈ ਗਈ, ਆਹ ਪੈ ਗਿਆ, ਸਾਨੂੰ ਲੋੜ ਪੈਂਦੀ ਰਹਿੰਦੀ ਹੈ।
ਤੇ ਕਿੱਥੇ ਜਿੱਥੇ ਏਡੀਆਂ ਵੱਡੀਆਂ ਬਿਲਡਿੰਗਸ ਕਮਰਸ਼ੀਅਲ ਬਿਲਡਿੰਗਸ ਹੁੰਦੀਆਂ ਨੇ ਉੱਥੇ ਤੇ ਆਏ ਦਿਨ ਲੋੜ ਪੈਂਦੀ ਰਹਿੰਦੀ ਹੈ। ਉੱਚੀਆਂ ਇਮਾਰਤਾਂ ਦੇ ਸੁਪਨੇ ਵੀ ਜਿਹੜੇ ਹੈ ਉਹ ਜ਼ਰੂਰ ਹੈ ਕਿ ਸਿਰਜਣੇ ਚਾਹੀਦੇ ਆ ਸਾਨੂੰ। ਬਿਲਕੁਲ ਸੋ ਇਸੇ ਕਰਕੇ ਤਾਂ ਜਿਹੜੇ ਹੈ ਜੀ ਤੁਸੀਂ ਵੀ ਜਿਹੜਾ ਹੈ ਇੱਕ ਵਧੀਆ ਮਾਰਗਦਰਸ਼ਕ ਦੇ ਰੂਪ ਦੇ ਵਿੱਚ ਇੱਥੇ ਸਾਡੇ ਕੋਲ ਆਏ ਹੋ ਔਰ ਸਾਡੇ ਦਰਸ਼ਕਾਂ ਵੀ ਤੁਹਾਡੀ ਜਿਹੜੀਆਂ ਗੱਲਾਂ ਬਾਤਾਂ ਨੇ ਉਹਨਾਂ ਤੋਂ ਬਹੁਤ ਜ਼ਿਆਦਾ ਲਾਹਾ ਲਿਆ ਹੋਏਗਾ। ਸੋ ਬਹੁਤ ਬਹੁਤ ਸ਼ੁਕਰੀਆ ਤੁਸੀਂ ਇੱਥੇ। क्यों कर जावा काबे नूने मैं क्यों कर जावा काबे दिल लोचे नी दिल लोचे तख्त हजारे नून मैं क्यों कर जावा काबे नूनी मैं क्यों कर जावा सजदा काबे नू कर दे लोकी ते सजदा काबे नू कर दे मेरा सजदा यार प्यारे नू नी मैं क्यों कर जा हजारे नून मैं क्यों कर जावा काबे नूनी मैं क्यों कर जावा।